जस्टी देख रहे हो तुसीं, मैं के पी सिंह तुहाडा स्वागत करदा। अज उस बिल ते उस कानून ते चर्चा करनी है जिहड़ी शायद साडी टीवी डिबेट विच्चों मिस रहिंदी हैगी है, क्योंकि चपरासी तों लै के राष्ट्रपति तक सारे खपतकार हैगे ते खपतकार दे अधिकारां दी गल शायद असीं करना नहीं चाहुंदे, क्योंकि असीं आप खुद आ जिहड़े उस मार्केट दे विच गुलाम हो चुके हैं, इसलिए शायद गल नहीं करना चाहुंदे कि पर गल करनी लाजमी है कि तुहाडे अधिकार की हैगे है। जागो ग्राहक जागो, ये असी सुनते तो है, पर गाहक जाग्या किन्ना है कि कानून बनाने नाल वो खपतकार नूं गाहक नूं उनके हक मिल जाते हैं क्या, कि उनका शोषण बंद हो जाता है क्या, कि उन्होंने जस्टिस मिलता है क्या, बहुत सारे यहोजे सवाल है क्या। इस करके असं सवाल अच्छे पूछांगे कि सैलीब्रिटी है जिहड़े उन्होंने भी कानून सख्त कर दिता गया, क्योंकि उहो जी एडवरटाइजमेंट करन ते सवाल उन्हां टीवी चैनल्स से भी आऊगा, उस मीडिया से भी आऊगा कि जिहड़े वो इश्तहार चलाउंदे है क्या, सारे सवाल पूछे जाणगे कि इस बिल का मुल पएगा। कंज्यूमर ते कानून, इस करके चर्चा कर रहे तो दस दिए पॉइंट। भारतीय गाहकों के हकों की राखी के लिए केंद्र सरकार ने नवे कानून वाल कदम बढ़ा दिए हैं। कंज्यूमर प्रोटैक्शन एक्ट 1986 की थान नवा बिल पार्लीमेंट ने पास कर दिता है। 30 साल पुराने कानून की थान से कंज्यूमर प्रोटैक्शन बिल 2019 पास होया। मिलावटखोर नकली समान बेचण वाले सख्त सज़ा की तजवीज़ की है। गलत दावे करने वाले उत्पाद के इश्तहार करने वाले सितारों भी सज़ा होगी। ये उन्होंने सितारों भी सज़ा होगी जिहड़े वड्डे वड्डे सैलीब्रिटी है, जिहड़े बहुत कुछ कह देंदे आ, जिहड़ा साडे वर्गा खपतकार हैगा वह ठगिया जाता हैगा। सवाल क्यों पूछा जाएगा कि नवे खपतकार सुरक्षा कानून नाल गाहकां नाल वाजी ठगी बंद हो जाएगी, इस सवाल से ही चर्चा करांगे। पैनल साडा मौजूद हैगा, उन्हां तुहाडा तारुफ करा रहा जगनाथ भंडारी लीगल एक्सपर्ट के तौर पर साडा मौजूद रहणगे। ये यूथ चेहरा हैगा तो इन्हां कोल इहो जिहे अक्सर मामले आउंदे रहिंदे, समझण की कोशिश करांगे इहो जिहे मामले नूं निपटण दे लई कानून की करता है। भंडारी साहब थोड़ा बहुत स्वागत है। अरविंद मित्तल भारतीय जनता पार्टी बुला रहे हैं, मित्तल साहब तो समझने की कोशिश करा कि केंद्र सरकार जो नवा बिल लेके आई है, जो कानून की शक्ल अख्तियार करेगा उसके नाल खपतकार को मिलेगा। मित्तल साहब थोड़ा बहुत स्वागत है। दर्शन औलख, तुम इन्हों अक्सर फिल्मों में देखा होगा तो कुछ कुछ इश्तहारों में भी देखा होगा, वो इश्तहार ये नहीं करते गए जहाँ इश्तहारों के बदनामी होंगी कलाकार की, तो औलख साहब तो पूछने की कोशिश करा, समझने की कोशिश करा, उन्होंने इश्तहारों मना किमें करते हैं, पैसे सारों चाहिए, औलख साहब क्यों नहीं चाहिए। औलख साहब थोड़ा बहुत स्वागत है। प्रोफेसर मनजीत सिंह पोलीटिकल एनलिस्ट तौर पर साडे मौजूद रहेंगे। प्रोफेसर मनजीत सिंह तो समझने की कोशिश करा कि एक सियासी जानकार तो एक समाज शास्त्री के तौर पर प्रोफेसर मनजीत सिंह इस बारे की समझते हैं, इस बिल के नाल ही सब कुछ फर्क पेगा ज इच्छा शक्ति है जी फर्क पैना है। प्रोफेसर मनजीत सिंह बहुत स्वागत है। सब तो पहला सवाल मित्तल साहब तुहानू करना चाहूँगा। मित्तल साहब, कोई भी कह दिया कि आ तेल ला लो तो ठंडक मिल जूगी, कोई भी कह दिया कि आ चीज़ खा लो तो जी बॉडी मजबूत हो जूगी, कोई कुछ भी कह दिया मित्तल साहब, मित्तल साहब कानून बनाने वाली सख्ती होगी, जागरूकता जी कितने है, जो तुम खुद वकील भी है हो, जस्टिस मिलेगा किमें? देखो कानून जोड़ा है एक मकैनिज़म सैट करता कि मकैनिज़म सैट करता कि किसी तरीके दे नाल कोई किसी दे नाल चीटिंग ना करे, कोई किसी दे नाल कोई धोखाधड़ी ना कर जाए, और जे कोई करता धोखाधड़ी तो उसके वास्ते उसनू क्या उसके ग्रीवेंसिस नू रिड्रेस करन दे लई की हो सकता है, ये कानून एक जिहड़ा भी कोई कानून आता वो उसका एक मकैनिज़म सैट करता। और जिहड़ी तुसीं जागरूकता की गल की है बिल्कुल ठीक है, गल जागरूकता होनी बहुत जरूरी है। जे किसी नू अपने हकों के बारे च या कानून के प्रोविजन जिहड़े एक मकैनिज़म सैट किया गया उसके बारे च उन्हें जानकारी नहीं और उसके मकैनिज़म नू मोशन मशीनरी नू सैट इन नहीं करता तो फिर तो कुछ भी किया नहीं जा सकता। मान लो किसी ने कोई चीज़ किसी तो खरीदी जिहड़ी के जिसकी के क्वालिटी अच्छी नहीं है, फिर भी वो अपने हकों की रक्षा वास्ते क्योंकि उन्हें पैसे दे के चीज़ खरीदी है या कोई भी सर्विसिज लीती हैं या किसी भी तरीके ना, जो इस कंज्यूमर एक्ट के तहत आता है, जो उसके वास्ते वो कमीशन दे कोल या जो जो प्लेटफॉर्म बनाए गए हैं इसके तहत डिप्टी कमिश्नर भी अथॉरिटी दी गई है और डिविजनल कमिश्नर भी अथॉरिटी दी गई है, कमीशन ऑफ द कंज्यूमर प्रोटेक्शन एक्ट के तहत जो कमीशन अपॉइंट करने उन्होंने भी अथॉरिटी दी गई है, जो उन्होंने को जाके कोई बंदा अपने हकों की राखी वास्ते कंप्लेंट ही नहीं करेगा। अथॉरिटी पहला भी है, हाँ बिल्कुल सी, पहला भी है, बिल्कुल सी, बिल्कुल सी। कानून बनाने के नाल ही सब कुछ फर्क पैंदा, मेरा सवाल है इच्छा शक्ति है वो कित्थे हैगी है? इच्छा शक्ति मैं वही गल कर रहा कि जागरूकता होना दूसरी गल, और किसी भी केस न अपने हकों के वास्ते लड़ाई लड़न की इच्छा शक्ति होना, ये सारिया कठिया चल दया चीजा। जागरूकता पता नहीं कदों आऊगी, जागरूकता लंबे समय तो मैं अकेले जो 442 रुपए विकते हैं फिर सोशल मीडिया से वायरल होता फिर पता लगता कि इदा भी होता। ठीक, मैं बिल्कुल थोड़ी गल ठीक है कि जदों इन्ने इन्ने हाई रेट से दो केले 600 रुपये के विकते हैं और एक पिछे ये भी आया
कि दो उबले आंडे भी 1700 रुपये के बिके, वो भी केस आया पिछले दिन च। एडवरटाइजमेंट की सोच के जड़ा एक अदाकार एडवरटाइजमेंट करता है ज़्यादातर तो केपी जी जो वे स्टार ने देखो जिन्हें भी एड एजेंसियां ने जो एड बना ने बहुत ज़्यादा पैसा देंदिया ने क्योंकि कंपनियों को सिर्फ पैसा देखा जाता है पैसा देखा जाता और कोई कंसैप्ट नहीं को कुछ नहीं। तुसी देखो कई प्रोडक्ट ऐसे मैं किसी प्रोडक्ट का ना नहीं लेना चाहता इन्ने खतरनाक ने ह्यूमन बॉडी वास्ते उन्होंने स्टार ऐड करते हैं उन्होंने बहुत ज़्यादा पैसा मिलता है। ओलख साहब तुम बड़े कलाकारों को मिले हो अज सच ये भी दस दो जिहड़े कलाकार जिहड़े इश्तिहार करते हैं जी उनके समान है जिहड़ा खुद मेरा ख्याल है 98% तो वरतते नहीं मैं क्या जी हाथ नहीं लाते वरतना तो दूर की गल है मतलब उन्होंने कभी यूज करना तो छोड़ो उन्होंने कहीं देखा तक नहीं होंगे प्रोडक्ट वह तो वो सिर्फ पैसे करके वो ऐड करते हैं तो सानू को दस दे आपकी रुखी तवज्जा चमक जाएगी। तुम ये देखो के पी जी अज मिल्क दे मैं एक गल करूँगा किन्ने प्रोडक्ट मार्केट च आ रहे हैं किन्ने तरह का मिल्क आ रहा और जिहड़ा 55% की साड़ी यदि हैगा उपज हैगी है दुध की बाकी जिहड़ा हैगा 65% दुध नकली आ रहा है मार्केट के जिन्नियां मठियाइया जिन्ना कुछ हैगा किन्ने प्रोडक्ट बन रहे हैं उन्होंने उत्ते जिवें कोई भी लै लो एक प्रोडक्ट का ना किसी का भी लै लो उहदी डुप्लीकेसी नाल ही मार्केट च आ जाती है उदों गाहक की करूगा जिहड़ा मार्केट चो सेम पैसा ते खरीद रहा है उहनूं उहदे बारे पता ही नहीं है क्योंकि उहदी फिनिशिंग उहदे नाल ज़्यादा है प्रोडक्ट की इहदे उत्ते कोई काम ही नहीं कर रहा। जागो ग्राहक जागो का रौला बड़े चिर का पैंदा है पर ग्राहक तो मेरे ख्याल सुत्ता पिया जी घूक सुत्ता पिया। प्रोफेसर मनजीत सिंह हाँ तुसीं कुछ कहना चाह रहे सीगे जागना ग्राहक ने सुत्ता नहीं है मजबूर आ लाचार उहनूं पुछदा ही कोई नहीं हैगा। पहली गल है कि जो कोई समान खरीदा उहनूं उह माल कहिंदा दुकानदार कहिंदा वी गल सुन जे ते तूं बिना रसीद तो लगेगा लगूगे 400 रुपये जे तू नाल रसीद लैनी है 450 लगने हैं वो कहिंदा यार ना ही दे रसीद तो माल दिता कूड़ा रस्ता भी आप ही दस देंदे नहीं माल कूड़ा दिता हुंदा वह कुछ कर ही नहीं सकता क्यों कहिंदा जी ये तो तू मेरे को खरीदिया नहीं तू कि होर खरीदिया ना तेन भुलेखा लगता। इस करके साड़ी लचारी भी है अकल की कमी नहीं है सुत्ता कोई नहीं है इस गल की लचारी है कि बंदियों को पैसा बंद कई को पढ़े नहीं है। अच्छा फिर वो जिहड़ियां इंस्ट्रक्शन आ कंपनियां आईडियां चला के तुसी वड्डा कोई लेंज ला के ना कन्वैक्स लेंज भी जे देखो तो पड़ताव नहीं पढ़िया जाता जिहड़ा MRP वाला लिखा होंदा मैन्युफैक्चरिंग लिखा होंदा ब्रीक लिखा होंदा एक होर कुत्ता काम शुरू करता सॉरी मैं थोड़ा जिहा शब्द जिहड़ा क्रूड वरत रहा हां हुण जिहड़ियां पेरिशेबल चीजा आ जिस तरह पनीर आ जां होर आ उहदे ते हुंदा सी डेट ऑफ मैनुफैक्चर ते डेट ऑफ एक्सपायरी बंदा देख लिंदा सी कि इन्ने दिन का बनिया भी इन्ने दिन नखा लैना कि नहीं लैना हुण यू कैन यूज अप टू दिस डेट वो किदन बनिया लिखते ही नहीं ये बदमाशी है क्यों नहीं डेट ऑफ मैनुफैक्चर लिखा जाता बई। इस करके सारे दिन सारिया कंज्यूमर प्रोटैक्शन दे विच आउणिया चाहिए पता नहीं अखर बड़े छोटे होंदे परसों अखर बड़े छोटे होंदे आ अखर बड़े दुकानदार खुद नहीं पढ़ पाउंदा ग्राहक नूं बंदा पढ़ के दस्सी की लिखिया तुहानूं मैं ते कई वारी जाना मेरी आदत है थोड़ा जिहा देखना भी घट्टो घट्ट कोई जहर ते नहीं वेच रहा आपां मतलब पढ़े लिखे बंदे आ उहनूं 10 वारी तुसीं पैकेट नूं लब्भो फिर जाके दुकानदार नूं कही जांदा मैनूं ते कुछ लभ नहीं रिहा इहनूं 10 फिर अद्धा मिनट घंटा अद्धा मिनट मिनट वह लाऊंगा फिर उन्होंने भी नहीं लभदा की करोगे बंदा यानी ये कंपनियां दी बदमाशी है। हुण एक निक्की जी एडवरटाइजमेंट आउंदी है हैं निक्की जी एडवरटाइजमेंट आउंदी है मारियो रस वो साढ़े MP इत्थे दे चंडीगढ़ दे दिंदे आ वो कहिंदे जिथे देखे मारियो अपना समझ के खा लियो मैं मैनू आ दई जरा पैकेट मारियो का मैं उन्हें खोलिया खा के तुर पिया कहिंदा जी पैसे मैं क्या किरण खेर को लियो मैं ते अपना समझ के खा गया। मित्तल साहब कुछ कहोगे देखो मैं तो दो तीन जिहड़ियां गल्लां सारियां इन्होंने कीतियां मैं कुछ ज्यादा इहदे ते डिस्प्यूट नहीं करदा कुछ चीजां ठीक है कुछ चीजा देखो जिहड़े फिल्म स्टार्स ने या कोई सैलिब्रिटीज ने वह ऐड करते हैं वो ऐड करन वेले उन्हां नूं ना तो प्रोडक्ट की कंपोजिशन का पता ना उन्हां नूं ये पता प्रोडक्ट क्या चीज़ है प्रोडक्ट की जिम्मेवारी मैनुफैक्चरर की है लेकिन ऐड करते हैं वो सिर्फ कमर्शियल एंगल नाल ऐड करते हैं मैनूं नहीं पता मित्तल साहब तुसीं सेलिब्रिटी ते ना हो सेलिब्रिटी ते तां आउण दी बाद दी गल है तुसीं मैनुफैक्चरर नूं फड़ो ना पहलां हां बिल्कुल पब्लिशर नूं फड़ो तुसीं उसे गल ते मैं उसे गल ते आ रहा ये जिहड़ा कानून इस विच बनाया गया है जिहड़ा ये सारा बिल च संशोधन लिया गया है वो सारिया जिम्मेवारियां जिहड़े मैनुफैक्चरर के खिलाफ है
ਉਹਨੂੰ ਕੰਮ ਨੂੰ ਸੌਖਾ ਕਰਨ ਵਾਸਤੇ ਕਿ ਤੁਸੀਂ ਇੱਕ ਰਿਟਨ ਤੁਸੀਂ ਇੱਕ ਥਰੂ ਇਲੈਕਟ੍ਰੋਨਿਕਲੀ ਮੈਸੇਜ ਵੀ ਤੁਸੀਂ ਕੰਪਲੇਂਟ ਕਰ ਸਕਦੇ ਹੋ ਕਿਸੇ ਵੀ ਹਿੰਦੁਸਤਾਨ 'ਚ ਬੈਠ ਕੇ ਕੰਪਲੇਂਟ ਕਰਦੇ ਅੱਗੇ ਕਿਸੇ ਜੁਰਿਸਡਿਕਸ਼ਨ ਦਾ ਇਸ਼ੂ ਸੀ ਕਿ ਤੁਸੀਂ ਉੱਥੇ ਹੋਣੇ ਚਾਹੀਦੇ ਕਿਤੇ ਵੀ ਖੇਤਰ ਦੇ ਵਿੱਚ ਵੀ ਕਰ ਸਕਦੇ ਕਿਤੇ ਵੀ ਕਰ ਸਕਦੇ ਹੋ ਇਸ ਕਰਕੇ ਸਾਰੀ ਚੀਜ਼ਾਂ ਨੂੰ ਮੈਂ ਜਿਹੜਾ ਪਹਿਲੇ ਕਿਹਾ ਕਿ ਕਾਨੂੰਨ ਨਾਲ ਇੱਕ ਮਕੈਨਿਜ਼ਮ ਸੈੱਟ ਕੀਤਾ ਜਾਂਦਾ ਔਰ ਸਰਕਾਰ ਨੇ ਇਸ ਬਿੱਲ ਦੇ ਨਾਲ ਉਸ ਮਕੈਨਿਜ਼ਮ ਨੂੰ ਸਿੰਪਲੀਫਾਈ ਕੀਤਾ ਹਿੰਦੁਸਤਾਨ ਬਹੁਤ ਵੱਡਾ ਮੁਲਕ ਹੈ ਠੀਕ ਹੈ ਔਰ ਬਹੁਤ ਵੱਡੀ ਪਾਪੂਲੇਸ਼ਨ ਹੈ ਉਹਨੂੰ ਸਿੰਪਲੀਫਾਈ ਕਰਕੇ ਬਹੁਤ ਵੱਡੀ ਮਾਰਕੀਟ ਹੈ ਉਹਨੂੰ ਸਿੰਪਲੀਫਾਈ ਕਰਕੇ ਮੈਨੂਫੈਕਚਰਰ ਨੂੰ ਔਰ ਕੰਜ਼ਿਊਮਰ ਦੇ ਬੈਨੀਫਿਟ ਦੇ ਵਾਸਤੇ ਇਹ ਬਿੱਲ ਲਿਆਂਦਾ ਗਿਆ ਹਾਂਜੀ ਹਾਂਜੀ ਸਰ ਕੀ ਕਹਿੰਦੇ ਮੈਂ ਇਹ ਕਹਿ ਰਿਹਾ ਸੀ ਜੀ ਪਰਸੋਂ ਚੌਥੇ ਦੀ ਇੱਕ ਨਿਊਜ਼ ਸੀ ਜੀ ਕਿ ਕਾਂਸਟੇਬਲ ਪਨੀਰ ਦੇ ਪਰੌਂਠੇ ਖਾ ਕੇ ਉਹਦੀ ਡੈਥ ਹੋਈ ਹੈ ਜੀ ਤੁਸੀਂ ਵੀ ਮੈਂ ਪੜ੍ਹੀ ਹੋਏਗੀ ਸਾਰਿਆਂ ਨੇ ਜਿੰਨੇ ਜੀ ਟੀ ਰੋਡ 'ਤੇ ਢਾਬੇ ਆ ਤੁਸੀਂ ਉਹਨਾਂ ਦੇ ਜਿੰਨੇ ਵੀ ਪ੍ਰੋਡਕਟ ਪਏ ਆਉਣਗੇ ਤੁਸੀਂ ਕਦੇ ਵੀ ਬਰੀਕੀ ਨਾਲ ਦੇਖੋਗੇ ਉਹਦੇ 'ਤੇ ਡੇਟ ਉਹਨਾਂ ਨੇ ਚੇਂਜ ਕੀਤੀ ਹੁੰਦੀ ਹੈ ਉਹਦੇ 'ਤੇ ਆਪਣਾ ਸਟਿੱਕਰ ਲਾ ਕੇ ਉਹ ਸਟਿੱਕਰ ਪੱਟੋਂਗੇ ਥੱਲੇ ਉਹ ਸਾਲ ਸਾਲ ਦੋ ਦੋ ਸਾਲ ਪੁਰਾਣੇ ਪ੍ਰੋਡਕਟ ਪਏ ਹੁੰਦੇ ਆ ਕੋਈ ਪੁੱਛਣ ਵਾਲਾ ਨਹੀਂ ਹੈਗਾ ਦੇਖੋ ਇੱਕ ਐਡੇ ਜ਼ਿੰਮੇਵਾਰ ਇੱਕ ਪੁਲਿਸ ਕਾਂਸਟੇਬਲ ਦੀ ਡੈਥ ਹੋਣਾ ਉਹ ਵੀ ਪਨੀਰ ਦੇ ਪਰੌਂਠੇ ਖਾ ਕੇ ਬਹੁਤ ਬਹੁਤ ਅਹਿਮ ਸਵਾਲ ਹੈਗਾ ਬਹੁਤ ਅਹਿਮ ਸਵਾਲ ਹੈਗਾ ਅੱਜ ਕੱਲ੍ਹ ਤਾਂ ਸੇਬਾਂ 'ਤੇ ਵੀ ਓਕੇ ਦੇ ਸਟੀਕਰ ਲਾ ਕੇ ਵੇਚੇ ਜਾਂਦੇ ਹੈਗੇ ਬ੍ਰੇਕ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਔਨਲਾਈਨ ਜਿਹੜੀਆਂ ਐਪਸ ਹੈਗੀਆਂ ਉਹਨਾਂ ਦੇ ਨਾਲ ਜਿਹੜਾ ਇਹ ਮੈਕਨਿਜ਼ਮ ਹੈਗਾ ਉਹ ਕਿੰਨਾ ਕੰਮ ਕਰੇਗਾ ਬਹੁਤ ਸਾਰੇ ਸਵਾਲ ਇਹੋ ਜਿਹੇ ਹੈਗੇ ਮਿੱਤਲ ਸਾਹਿਬ ਕਹਿ ਰਹੇ ਆ ਕਿ ਸਰਕਾਰ ਨੇ ਇੱਕ ਮੈਕਨਿਜ਼ਮ ਤਿਆਰ ਕਰ ਦਿੱਤਾ ਹੈਗਾ ਉਸ ਦੇ ਨਾਲ ਹੀ ਅੱਗੇ ਵਧਿਆ ਜਾਵੇਗਾ ਜੁਰਮਾਨਾ ਵਧਾ ਦਿੱਤਾ ਹੈਗਾ ਗਿਆ ਹੈਗਾ ਜੇਲ੍ਹ ਹੋ ਜਾਵੇਗੀ ਜੇ ਉਹ ਸ਼ਿਕਾਇਤ ਕਰਤਾ ਚਾਹੇਗਾ ਬਹੁਤ ਸਾਰੇ ਇਹੋ ਜਿਹੇ ਸਵਾਲ ਹੈਗੇ ਆ ਇਹੋ ਜਿਹੀਆਂ ਚਰਚਾਵਾਂ ਟੀ ਵੀ ਡਿਬੇਟ ਵਿੱਚੋਂ ਮਿਸਿੰਗ ਹੈਗੀਆਂ ਪਰ ਅਸੀਂ ਸਵਾਲ ਪੁੱਛਾਂਗੇ ਜ਼ਰੂਰ ਕਿ ਇਸ ਬਿੱਲ ਦਾ ਮੁੱਲ ਪਏਗਾ ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਕਿ ਨਵੇਂ ਖਪਤਕਾਰ ਸੁਰੱਖਿਆ ਕਾਨੂੰਨ ਨਾਲ ਗਾਹਕਾਂ ਨਾਲ ਵਾਜਦੀ ਠੱਗੀ ਬੰਦ ਹੋ ਜਾਵੇਗੀ ਸਵਾਲ ਅਸੀਂ ਇਹੀ ਪੁੱਛ ਰਹੇ ਹਾਂ ਜਗਨਨਾਥ ਭੰਡਾਰੀ ਨੌਜਵਾਨ ਨੇ ਤੁਸੀਂ ਔਨਲਾਈਨ ਖੁਦ ਵੀ ਤੁਸੀਂ ਸ਼ੋਪਿੰਗ ਕਰਦੇ ਹੋ ਜੀ ਔਨਲਾਈਨ 'ਤੇ ਵੀ ਸਿਕੰਜਾ ਕੱਸਿਆ ਜਾਊਗਾ ਸਰਕਾਰ ਕਹਿ ਰਹੀ ਹੈਗੀ ਹੈ ਮੇਰਾ ਸਵਾਲ ਇਹ ਹੈਗਾ ਤੁਹਾਡੇ ਕੋਲ ਕਿਹੋ ਜਿਹੇ ਕੇਸਿਸ ਆਉਂਦੇ ਆ ਜਿਹੜੇ ਕੇਸਾਂ ਦੇ ਨਾਲ ਤੁਸੀਂ ਲੜਦੇ ਹੈਗੇ ਅਤੇ ਕੇਸਿਸ ਆਉਂਦੇ ਵੀ ਹੈ ਕਿ ਨਹੀਂ ਆਉਂਦੇ ਕਿਉਂਕਿ ਵਕੀਲ ਸਾਹਿਬ ਵਿਹਲੇ ਬਣਦੇ ਆ ਨਹੀਂ ਨਹੀਂ ਬਿਲਕੁਲ ਦੇਖੋ ਅੱਜ ਜੇ ਆਪਾਂ ਦੇਖੀਏ ਟਾਈਮ 2005-06 ਤੋਂ ਬਾਅਦ ਕੰਜ਼ਿਊਮਰ ਪ੍ਰੋਟੈਕਸ਼ਨ ਜਿਹੜਾ ਐਕਟ ਸੀਗਾ ਉਹਨੂੰ ਲੈ ਕੇ ਜਿਹੜੇ ਆਪਣੇ ਭਾਰਤ ਵਾਸੀ ਨੇ ਬਹੁਤ ਹੀ ਜਾਗਰੂਕ ਹੋਏ ਨੇ ਫਿਰ ਵੀ ਇਸ ਲੈਵਲ 'ਤੇ ਨਹੀਂ ਆਏ ਕਿ ਉਹ ਹਰੇਕ ਮੁੱਦੇ ਨੂੰ ਲੈ ਕੇ ਕੋਰਟ 'ਚ ਆਉਣ ਕਿਉਂ ਇਹਦਾ ਕਾਰਨ ਇਹ ਹੋ ਸਕਦਾ ਕਿ ਉਹਨਾਂ ਕੋਲ ਟਾਈਮ ਨਹੀਂ ਹੈ ਅਵੇਅਰਨੈਸ ਨਹੀਂ ਹੈ ਅਤੇ ਪਲੱਸ ਸਭ ਤੋਂ ਵੱਡੀ ਗੱਲ ਲੀਗਲ ਐਕਸਪੈਂਸਿਸ ਜਿਹਨੂੰ ਆਪਾਂ ਕਹੀਏ ਅਤੇ ਮੇਰੇ ਪ੍ਰੋਫੈਸ਼ਨ ਦੇ ਵਿੱਚ ਜੇ ਮੈਂ ਅੱਜ ਦੀ ਚਰਚਾ ਕਰਾਂ 2013 ਤੋਂ ਲੈ ਕੇ 2017 ਤੱਕ ਜਿਹੜੇ ਮੇਰੇ ਕੋਲ ਕੇਸਿਸ ਆਉਂਦੇ ਨੇ ਕੰਜ਼ਿਊਮਰ ਦੇ ਉਹ ਸਭ ਤੋਂ ਜ਼ਿਆਦਾ ਆਉਂਦੇ ਨੇ ਪ੍ਰੋਪਰਟੀ ਨੂੰ ਲੈ ਕਰਕੇ ਇਹ ਜਿਹੜੇ ਬਿਲਡਰ ਹੁੰਦੇ ਨੇ ਇਹ ਧੋਖਾਧੜੀ ਕਰਕੇ ਪੈਸੇ ਲੈਂਦੇ ਪੁਜੈਸ਼ਨ ਦਿੰਦੇ 5-5 ਸਾਲ 6-6 ਸਾਲ 10-10 ਸਾਲ ਪੁਜੈਸ਼ਨ ਨਹੀਂ ਦਿੰਦੇ ਜਿਹੜੇ ਆਪਣੇ ਭਾਰਤ ਦੇ ਲੋਕ ਦੂਜੇ ਕੰਟਰੀਆਂ 'ਚ ਬੈਠੇ ਨੇ ਉਹ ਵਿਚਾਰੇ ਬਹੁਤ ਪਰੇਸ਼ਾਨ ਹੁੰਦੇ ਆ ਕਿ ਇੰਨੇ ਪੈਸੇ ਦੇਣ ਤੋਂ ਬਾਵਜੂਦ ਵੀ ਪੁਜੈਸ਼ਨ ਨਹੀਂ ਮਿਲ ਰਿਹਾ ਸਾਨੂੰ ਇਹੋ ਜਿਹੇ ਕੇਸਿਸ ਹੁੰਦੇ ਨੇ ਅੱਜ ਕੱਲ੍ਹ ਪਿਛਲੇ 2-3 ਸਾਲਾਂ 'ਚ ਜਿਹੜੇ ਕੇਸਿਸ ਆ ਰਹੇ ਨੇ ਔਨਲਾਈਨ ਸ਼ੋਪਿੰਗ ਦੇ ਕੇਸਿਸ ਬਹੁਤ ਆ ਰਹੇ ਨੇ ਜਿਵੇਂ ਅਮੇਜ਼ੋਨ 'ਤੇ ਹੋ ਗਿਆ ਈਬੇ 'ਤੇ ਹੋ ਗਿਆ ਮਿੰਤਰਾ 'ਤੇ ਹੋ ਗਿਆ ਬਥੇਰੀ ਔਨਲਾਈਨ ਇਹੋ ਜਿਹੀ ਵੈਬਸਾਈਟਸ ਨੇ ਜਿਨ੍ਹਾਂ ਤੋਂ ਅਸੀਂ ਸਮਾਨ ਮੰਗਾਉਂਦੇ ਹਾਂ ਅਤੇ ਉਹਦੇ ਬਾਅਦ ਜਿਵੇਂ ਕੋਈ ਡਿਫੈਕਟ ਆ ਗਿਆ ਰਿਪਲੇਸਮੈਂਟ ਦੀ ਪ੍ਰੋਬਲਮ ਆ ਗਈ ਕੋਈ ਸਾਈਜ਼ ਛੋਟਾ ਹੋ ਗਿਆ ਅਤੇ ਕੰਪਨੀ ਨੂੰ ਰਿਪੋਰਟ ਭੰਡਾਰੀ ਸਾਹਿਬ ਜੀ ਕਿ ਸਾਡੇ ਮੁਲਕ ਦੇ ਵਿੱਚ 4 ਵਿੱਚੋਂ 1 ਖਪਤਕਾਰ ਆ ਜਿਹੜਾ ਔਨਲਾਈਨ ਧੋਖਾਧੜੀ ਦਾ ਸ਼ਿਕਾਰ ਹੈ ਜੀ ਬਹੁਤ ਬਹੁਤ ਇਹ ਸੱਚੀ ਇਫੈਕਟ ਹੈ ਤੇ ਸਾਡੇ ਇੰਨੇ ਕੇਸ ਤੁਹਾਡੇ ਕੋਲ ਆ ਜਾਂਦੇ ਕਿ ਨਹੀਂ ਆ ਜਾਂਦੇ ਤੁਹਾਡੇ ਦੋਸਤ ਮਿੱਤਰ ਜਿਹੜੇ ਇਸ ਫੀਲਡ ਵਿੱਚ ਹੈਗੇ ਕਈ ਆਂਦੇ ਆ ਡਿਸਕਸ ਕਰਨ ਵਾਸਤੇ ਪਰ ਜਦੋਂ ਅਸੀਂ ਉਹਨਾਂ ਤੋਂ ਫੀ ਮੰਗਦੇ ਆ ਤਾਂ ਉਹ ਕਹਿੰਦੇ ਨਹੀਂ ਬਿਕੋਜ਼ ਕਿਉਂ ਦੇਖੋ ਜੇ ਸਟੂਡੈਂਟ ਹੈ ਕੋਈ ਪਰਸਨ ਹੈ ਜਿਹਨੇ 2000-5000 ਦਾ ਸ਼ੂਜ਼ ਮੰਗਾਇਆ ਔਨਲਾਈਨ ਸ਼ਾਪਿੰਗ ਤੋਂ ਠੀਕ ਹੈ ਉਹ ਚੁੱਕੇ ਡਿਫੈਕਟ ਆ ਗਿਆ ਹੁਣ ਜੇ ਸਾਡੇ ਕੋਲ ਆ ਰਿਹਾ ਕੇਸ ਪਾਉਣ ਵਾਸਤੇ ਬਿਕੋਜ਼ ਉਹਨੂੰ ਅਵੇਅਰ ਨਹੀਂ ਹੈ ਕਿ ਆਪ ਵੀ ਕੇਸ ਲੜ ਸਕਦਾ ਹੈ ਉਹਨੂੰ ਅਵੇਅਰਨੈਸ ਨਹੀਂ ਹੈ ਜੇ ਸਾਡੇ ਕੋਲ ਆ ਰਿਹਾ ਕੇਸ ਲੜਨ ਵਾਸਤੇ ਜੇ ਆਪਾਂ ਕਹੀਏ ਉਹਨੂੰ ਮਿਨੀਮਮ 10,000 ਫੀਸ ਹੈ ਉਹ ਨਹੀਂ ਆਏਗਾ ਕਿਉਂ ਉਹ 2000 ਅਤੇ 4000 ਸ਼ੂਜ਼ ਦੇ ਪਿੱਛੇ 10,000 ਰੁਪਏ ਖਰਚ ਕਰਕੇ ਕਿਉਂ ਇਹ ਕੇਸ ਕਰੇਗਾ ਹੈ ਨਾ ਉਹ ਸੋਚਣ ਦੀ ਗੱਲ ਹੈ ਅਤੇ ਜੇ ਇਹ ਇਹ ਸਰਕਾਰ ਨੂੰ ਕੀ ਚਾਹੀਦਾ ਇਹ ਇਸ ਜਿਹੜਾ ਨਵਾਂ ਐਕਟ ਜਿਹੜਾ ਆਇਆ ਇਹਦੇ 'ਚ ਬਹੁਤ ਵਧੀਆ ਇੱਕ ਵਕੀਲਾਂ ਲਈ ਵੀ ਕੋਈ ਕਾਨੂੰਨ ਲਿਆਵੇ ਸਰਕਾਰ ਹੁਣ ਵੀ ਇੰਨੀ ਫੀਸ ਹੀ ਲੈਣੀ ਹੈ ਨਹੀਂ ਦੇਖੋ ਇਹ ਤਾਂ ਇਟਸ ਅ ਪ੍ਰੋਫੈਸ਼ਨਲਿਜ਼ਮ ਇਟਸ ਨੋਟ ਅ ਫਿਕਸ ਹਰੇਕ ਐਡਵੋਕੇਟ ਦੀ ਫੀਸ ਉਹਦੇ ਐਕਸਪੀਰੀਅੰਸ ਤੇ ਉਹਦੀ ਏਜ ਦੇ ਮੁਤਾਬਿਕ ਉਹਦੇ ਕੰਮ ਦੇ ਮੁਤਾਬਿਕ ਚਾਰਜ ਹੁੰਦੀ ਹੈ ਚਲੋ ਠੀਕ ਹੈ ਭੰਡਾਰੀ ਸਾਹਿਬ ਬੜਾ ਇਹ ਵੈਸੇ ਲਾਈਟਰ ਮੋਡ ਤੇ ਸਵਾਲ ਸੀਗਾ ਮਿੱਤਲ ਸਾਹਿਬ ਜੀ ਇਹ ਸਵਾਲ ਸਦਨ ਦੇ ਵਿੱਚ ਹੀ ਉੱਠਿਆ ਸੀਗਾ ਕਿ ਵਕੀਲਾਂ ਨੂੰ ਇਹਨਾਂ ਕੇਸਿਸ ਦੇ ਵਿੱਚੋਂ ਆਊਟ ਕੀਤਾ ਜਾ ਸਕਦਾ ਤੇ ਇਹ ਸਵਾਲ ਦੇ ਜਵਾਬ ਦੇ ਵਿੱਚ ਇਹ ਚਰਚਾ ਵੀ ਹੋਈ ਹੈ ਕਿ ਵਕੀਲਾਂ ਨੂੰ ਇਸ ਪੂਰੇ ਪ੍ਰੋਸੈਸ ਦੇ ਵਿੱਚੋਂ ਆਊਟ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਸੀਂ ਇੰਨੇ ਅਵੇਅਰ ਨਹੀਂ ਹੋ ਚੁੱਕੇ ਕਿ ਸਾਨੂੰ ਸਮਝ ਆ ਜਾਵੇ ਕਿ ਅਸੀਂ ਲੀਗਲੀ ਕਿਵੇਂ ਜਾਣਾ ਹੈਗਾ ਮਿੱਤਲ ਸਾਹਿਬ ਨਹੀਂ ਜਦੋਂ ਇੱਕ ਵਕੀਲ ਖੁਦ ਇਹ ਮੰਨ ਰਿਹਾ ਹੈਗਾ ਕਿ ਸਾਡੀਆਂ ਫੀਸਿਸ ਜ਼ਿਆਦਾ ਹੈਗੀਆਂ ਅਤੇ ਇਸ ਕਰਕੇ ਸਾਡੇ ਕੋਲ ਜਿਹੜੇ ਕਸਟਮਰ ਉਹ ਆਉਣਾ ਨਹੀਂ ਚਾਹੁੰਦੇ ਗੇ ਨਹੀਂ ਨਹੀਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਡਿਸਟਿੰਗੁਇਸ਼ ਕਰਨ ਵਾਲੀ ਗੱਲ ਹੈ ਪਹਿਲੀ ਗੱਲ ਕਿ ਜਿਹੜਾ ਲੀਗਲ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਕਿਸੇ ਤੋਂ ਸਰਵਿਸਿਜ਼
ਕਲਾਇੰਟ ਇਸ ਬਾਰੇ 'ਚ ਕਈ ਵਾਰੀ ਉਹਦੇ 'ਤੇ ਪ੍ਰੈਸ ਕਰਦੇ ਆ ਅਤੇ ਨਾ ਹੀ ਵਕੀਲ ਇਸ ਬਾਰੇ 'ਚ ਬਹੁਤ ਸਾਰੇ ਵਕੀਲ ਧਿਆਨ ਦਿੰਦੇ। ਲੀਗਲ ਫੀਸ ਜਿਹੜੀ ਚਾਰਜ ਕੀਤੀ ਜਾਂਦੀ ਉਹਦਾ ਇੱਕ ਸਰਟੀਫਿਕੇਟ ਕੋਰਟ 'ਚ ਸਬਮਿਟ ਕੀਤਾ ਜਾਂਦਾ ਔਰ ਜਦੋਂ ਜੇ ਜਿਹੜਾ ਕੇਸ ਫਾਈਲ ਕਰਨ ਵਾਲਾ ਜਿਹਨੂੰ ਮਦਈ ਕਹਿੰਦੇ ਆਪਾਂ, ਮਦਈ ਜੇ ਕੇਸ ਜਿੱਤਦਾ ਤਾਂ ਉਸਨੂੰ ਉਹ ਲੀਗਲ ਫੀਸ ਜਿਹੜੀ ਆ ਕੋਸਟ ਆਫ ਲਿਟੀਗੇਸ਼ਨ ਅਵਾਰਡ ਹੁੰਦੀ ਹੈ ਨਾਲ ਜੀ। ਨੰਬਰ ਇੱਕ ਬਿਲਕੁਲ। ਸੋ ਇਸ ਕਰਕੇ ਜੋ ਉਹਦੇ ਕੋਲ ਉਹਨੇ ਪੈਸੇ ਹੋਣਗੇ ਨਾ ਉਹ ਲੀਗਲ ਫੀਸ ਦੇਣ ਵਾਸਤੇ ਫਿਰ ਸਵਾਲ ਤਾਂ ਇੱਥੇ ਆ ਕੇ ਫਿਰ ਰੁਕਦਾ ਹੈ। ਕੇਸ ਪੈਸੇ ਹੁੰਦੇ ਆ ਲੇਕਿਨ ਕਈ ਵਾਰੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ 2000 ਰੁਪਏ ਦੇ ਜੁੱਤੇ ਦਾ ਝਗੜਾ ਤੇ 10000 ਰੁਪਏ ਫੀਸ ਤਾਂ ਦਾੜੀ ਨਾਲੋਂ ਮੁੱਛਾਂ ਭਾਰੀ ਹੋ ਗਈਆਂ, ਆਦਮੀ ਸੋਚਣ ਲੱਗ ਜਾਂਦਾ ਵੀ ਇੰਨੇ ਦੇ ਤਾਂ ਸਮਾਨ ਨਹੀਂ ਜਿੰਨੀ ਮੇਰੇ ਤੋਂ ਫੀਸ ਮੰਗ ਲਈ। ਇਸ ਕਰਕੇ ਉਹ ਕਈ ਵਾਰ ਪਿੱਛੇ ਹਟ ਜਾਂਦਾ, ਫਿਰ ਉਹ ਗਰੰਟੀ ਵੀ ਨਾ ਉਹ ਕੇਸ ਜਿੱਤੂਗਾ ਕਿ ਨਹੀਂ। ਗਰੰਟੀ ਤਾਂ ਪਰਮਾਤਮਾ ਕੋਲ ਹੋਰ ਕਿਸੇ ਕੋਲ ਨਹੀਂ। ਲੀਗਲ ਸਾਈਡ ਦੇ ਉੱਤੇ ਤੁਸੀਂ ਓਪੀਨੀਅਨ ਦੇ ਸਕਦੇ ਹੋ ਕਿ ਇਹਦੇ 'ਚ ਇਹ ਫੇਟ ਹੋ ਸਕਦਾ ਲੇਕਿਨ ਦੂਸਰੀ ਸਾਈਡ ਤੋਂ ਕੀ ਓਪੀਨੀਅਨ ਆਉਂਦਾ, ਸਾਰੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ ਪੈਂਦੀਆਂ। ਸੋ ਲੇਕਿਨ ਮੈਂ ਜਿਹੜੀ ਗੱਲ ਦੱਸ ਰਿਹਾ ਕਿ ਇੱਕ ਚੀਜ਼ ਹੈ ਕਿ ਜੇ ਤੁਹਾਡਾ ਕੋਈ ਖਰਚਾ ਹੁੰਦਾ ਉਹਦਾ ਸਰਟੀਫਿਕੇਟ ਪੇਸ਼ ਕਰੋ ਕੋਰਟ ਦੇ ਵਿੱਚ ਕਿ ਮੈਂ ਲੀਗਲ ਐਕਸਪੈਂਸਿਸ, ਲਾਇਰ ਨੂੰ ਇੰਨੀ ਫੀਸ ਦਿੱਤੀ, ਲਾਇਰ ਦਾ ਸਰਟੀਫਿਕੇਟ ਲੱਗਦਾ, ਕੋਸਟ ਆਫ ਲਿਟੀਗੇਸ਼ਨ ਅਵਾਰਡ ਹੁੰਦੀ ਹੈ ਉਹ ਰਿਐਲਿਟੀ 'ਚ ਪੇਸ਼ ਕੀਤਾ ਜਾਂਦਾ। ਬਿਲਕੁਲ ਉਹਨਾਂ ਹੀ ਹੁੰਦਾ ਜਿੰਨੀ ਫੀਸ ਲਿੱਤੀ। ਬਿਲਕੁਲ। ਨੰਬਰ ਇੱਕ। ਦੂਸਰੀ ਗੱਲ, ਜੇ ਲੀਗਲ ਜਿੱਥੇ ਤਾਂ ਜਿਹੜਾ ਤੁਸੀਂ ਦੂਸਰਾ ਸਵਾਲ ਕੀਤਾ ਕਿ ਲੀਗਲ ਸਰਵਿਸਿਜ਼ ਨੂੰ ਇਹਦੇ 'ਚ ਜਿਹੜਾ ਹੈਗਾ ਇਨਵੋਲਵ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ ਜਿਹੜਾ ਐਡਵੋਕੇਟ ਸੈਕਟ ਹੈ ਔਰ ਬਾਰ ਕੌਂਸਲ ਬਣੀ ਹੋਈ ਹੈ ਐਡਵੋਕੇਟ ਸੈਕਟ ਦੇ ਤਹਿਤ। ਕੋਈ ਵੀ ਲਾਇਰ ਜੇ ਮਿਸਕੰਡਕਟ ਕਰਦਾ, ਕੋਈ ਵੀ ਲਾਇਰ ਜੇ ਆਪਣੇ ਪ੍ਰੋਫੈਸ਼ਨ ਨਾਲ ਕੋਈ ਗੜਬੜ ਕਰਦਾ, ਕੋਈ ਵੀ ਲਾਇਰ ਜੇ ਕਿਸੇ ਤਰੀਕੇ ਦੀ ਕੋਈ ਇੱਦਾਂ ਦੀ ਗਲਤੀ ਕਰਦਾ ਆਪਣੀ ਸਰਵਿਸਿਜ਼ ਦੇ ਵਿੱਚ, ਸਰਵਿਸਿਜ਼ 'ਚ ਗਲਤੀ ਕੀ ਹੋ ਸਕਦੀ ਹੈ? ਡਿਸਲੋਇਲਟੀ ਟੁਵਰਡਸ ਯੋਰ ਕਲਾਇੰਟ। ਬਾਕੀ ਤਾਂ ਜਜਮੈਂਟ ਹੈ, ਜਜਮੈਂਟ ਕੈਨ ਆਲਵੇਜ਼ ਬੀ ਗੁੱਡ, ਜਜਮੈਂਟ ਕੈਨ ਆਲਵੇਜ਼ ਬੀ ਬੈਡ। ਉਹ ਤਾਂ ਜੱਜਿਸ ਦੀ ਜਜਮੈਂਟ ਨੂੰ ਵੀ ਤੁਸੀਂ ਕਹੋਗੇ ਕਿ ਕੱਲ੍ਹ ਨੂੰ ਇਹਨੂੰ ਵੀ ਇਨਵੋਲਵ ਕਰੋ, ਜਜਮੈਂਟ ਕੈਨ ਬੀ ਰੋਂਗ ਆਲਸੋ। ਸੋ ਜੇ ਮਿਸਕੰਡਕਟ ਕਰਦਾ, ਦੇਰ ਇਜ਼ ਅ ਮਕੈਨਿਜ਼ਮ ਪ੍ਰੋਵਾਈਡਡ ਫੋਰ ਦੈਟ, ਬਾਰ ਕੌਂਸਲ ਦੇ ਕੋਲ ਉਹਦੀ ਅਥਾਰਟੀ ਹੈ ਔਰ ਐਡਵੋਕੇਟਸ ਐਕਟ ਦੇ ਤਹਿਤ ਆਲਰੇਡੀ ਪ੍ਰੋਵੀਜ਼ਨ ਦਿੱਤਾ ਹੋਇਆ, ਫਿਰ ਇਸ ਕਰਕੇ ਉਹਦੇ ਲਈ ਵੀ ਅਵੇਅਰਨੈਸ ਚਾਹੀਦੀ ਹੈ। ਨਹੀਂ, ਅਵੇਅਰਨੈਸ ਸਭ ਨੂੰ ਹੈ, ਜੇ ਤੁਸੀਂ ਅੱਜ ਦੱਸਦੇ ਸਭ ਨੂੰ ਵੀ ਨਹੀਂ ਪਤਾ ਹੈ, ਸਭ ਨੂੰ ਪਤਾ। ਔਰਕ ਸਾਹਿਬ, ਜਿਹੜੇ ਕੋਰਟ 'ਚ ਜਾਂਦੇ ਆ ਉਹਨਾਂ ਨੂੰ ਪਤਾ ਵੀ ਬਾਰ ਕੌਂਸਲ 'ਚ ਕੰਪਲੇਂਟ ਹੋ ਸਕਦੀ ਹੈ। ਠੀਕ ਹੈ ਔਰਕ ਸਾਹਿਬ, ਇਹ ਜਿਹੜਾ ਅਸੀਂ ਇੱਕ ਓਵਰਆਲ ਮਾਰਕੀਟ ਦੀ ਗੱਲ ਕਰ ਰਹੇ ਹਾਂ, ਮੈਂ ਬਾਲੀਵੁੱਡ ਮਾਰਕੀਟ ਦੀ ਗੱਲ ਕਰ ਰਿਹਾ ਜਿਹੜਾ ਕਿ ਇਸ਼ਤਿਹਾਰਾਂ ਦੇ ਨਾਲ ਸਿੱਧਾ ਸਿੱਧਾ ਜੁੜਿਆ ਹੋਇਆ, ਕਿ ਉਹ ਇਹਨਾਂ ਚੀਜ਼ਾਂ ਨੂੰ ਅਕਸੈਪਟ ਕਰੂਗਾ ਕਿ ਅਸੀਂ ਉਹੀ ਇਸ਼ਤਿਹਾਰ ਕਰੀਏ ਜਿਹਦੇ ਵਿੱਚ ਸਾਨੂੰ ਪਤਾ ਵੀ ਅਸੀਂ ਗਾਹਕ ਨੂੰ ਚੰਗੀ ਚੀਜ਼ ਦੇ ਰਹੇ ਹਾਂ, ਚੰਗੀ ਚੀਜ਼ ਦੱਸ ਰਹੇ ਹਾਂ, ਕਿ ਇਹੋ ਜਿਹੀ ਅਵੇਅਰਨੈਸ ਆਊਗੀ ਬਾਲੀਵੁੱਡ ਬਾਜ਼ਾਰ ਵਿੱਚ ਜਾਂ ਨਹੀਂ ਆਊਗੀ? ਨਹੀਂ, ਜੇ ਇਹਦੇ 'ਚ ਨਵੇਂ ਲਾਅ ਦੇ ਵਿੱਚ ਸਜ਼ਾ ਦਾ ਕੁਛ ਹੈ ਵੀ ਜੋ ਉਨਾ ਹੀ ਜ਼ਿੰਮੇਵਾਰ ਹੈ, ਤਾਂ ਮੈਨੂੰ ਲੱਗਦਾ ਜਾਂ ਤਾਂ ਉਹ ਐਗਰੀਮੈਂਟ ਦੇ ਵਿੱਚ ਲਿਖੂਗਾ ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ, ਪੈਸੇ ਐਡ ਕਰਨ ਤੋਂ ਪਹਿਲਾਂ ਲੀਗਲੀ ਉਹ ਇਸ ਚੀਜ਼ ਨੂੰ ਲਊਗਾ। ਅਤੇ ਫਿਰ ਤਾਂ ਲੀਗਲੀ ਉੱਥੇ ਫਿਰ ਜਿਹੜੇ ਏਜੰਸੀਜ਼ ਹੈਗੀਆਂ ਜਦੋਂ ਕੰਟਰੈਕਟ ਸਾਈਨ ਕਰਦੀਆਂ ਹੈਗੀਆਂ, ਫਿਰ ਤਾਂ ਉਹ ਲੂਪਹੋਲ ਦੱਸ ਦਿੰਦੀਆਂ। ਹਾਂ, ਬਸ ਉਹ ਇਹਦਾ ਕੁਛ ਨਹੀਂ ਹੋਏਗਾ, ਇਹ ਤਾਂ ਕੀ ਐਗਰੀਮੈਂਟ ਦੇ ਵਿੱਚ ਲਿਖਿਆ ਜਾਊਗਾ ਵੀ ਮੈਂ ਇਹਦੇ ਵਿੱਚ ਇਨਵੋਲਵ ਨਹੀਂ ਹੈਗਾ, ਮੈਂ ਤਾਂ ਸਿਰਫ ਐਡ ਕਰ ਰਿਹਾ, ਮੈਂ ਤਾਂ ਸਿਰਫ ਆਪਣੇ ਆਪ ਨੂੰ ਪੇਸ਼ ਕਰ ਰਿਹਾ ਬੀਇੰਗ ਕਲਾਕਾਰ, ਤੇ ਉਹ ਇੱਕ ਐਗਰੀਮੈਂਟ ਬਣ ਜਾਏਗਾ ਕੰਪਨੀ ਨਾਲ, ਉਹ ਪਹਿਲਾਂ ਹੀ ਬਾਹਰ ਹੋ ਗਿਆ। ਜੇ ਕੱਲ ਨੂੰ ਕੋਈ ਕੇਸ ਕਰੂਗਾ ਵੀ ਕੰਜ਼ੂਮਰ ਕੋਰਟ ਦੇ ਵਿੱਚ, ਤੇ ਉਹਦਾ ਆਲਰੇਡੀ ਬਾਹਰ ਹੋ ਜਾਊਗਾ ਜੀ। ਹਾਂ, ਪ੍ਰਸਮਜੀਤ ਸਰ, ਬਹੁਤ ਸਾਰੀਆਂ ਇਹੋ ਜਿਹੀਆਂ ਐਡਵਰਟਾਈਜ਼ਮੈਂਟ ਆ ਜਿਹੜੀ ਐਡਵਰਟਾਈਜ਼ਮੈਂਟ ਹੋਣੀ ਨਹੀਂ ਚਾਹੀਦੀ, ਬੜੀ ਖਤਰਨਾਕ ਆ, ਮੈਡੀਸਨ ਦੀ, ਕਫ ਸੀਰਪ ਦੀ, ਔਰ ਇੱਕ ਵੱਡਾ ਸਾਰਾ ਕੋਈ ਉੱਥੇ ਗਵਈਆ ਆ ਕੇ ਰੌਲਾ ਪਾਉਂਦਾ ਕਿ ਇਹ ਦੇਖੋ ਉਹਨੂੰ ਖੰਘ ਜੀ ਆਉਂਦੀ ਆ, ਉਹ ਕਹਿੰਦਾ ਗਾਣਾ ਨਹੀਂ ਗਾਇਆ ਜਾਂਦਾ, ਕਫ ਸੀਰਪ ਪੈਂਦਾ ਤੇ ਬੜੀ ਸੁਰੀਲੀ ਆਵਾਜ਼ ਨਿਕਲਦੀ ਆ। ਉਹ ਡਾਕਟਰ ਖੁਦ ਪੁੱਛਦੇ ਪਏ ਸੀ, ਮੇਰੇ ਡਾਕਟਰ ਨਾਲ ਗੱਲ ਹੋਈ, ਇੰਨੀ ਜਲਦੀ ਕਿਹੜਾ ਸਿਰ ਪੈ ਗਿਆ ਖੰਘ? ਸਾਰਿਆਂ ਨੂੰ ਪਤਾ ਵੀ ਕਫ ਸੀਰਪ ਦੇ ਵਿੱਚ ਜਿਹੜਾ ਬੇਸਿਕ ਇਨਗਰੀਡੀਐਂਟ ਆ ਉਹ ਅਲਕੋਹਲ ਹੁੰਦੀ ਆ, ਔਰ ਜਿਹੜੇ ਬੱਚੇ ਆ ਉਹ ਲੈ ਕੇ ਉਹਨੂੰ ਪੀਂਦੇ ਆ। ਹੁਣ ਤੁਸੀਂ ਉਹਨਾਂ ਨੂੰ ਫੜ ਵੀ ਨਹੀਂ ਸਕਦੇ, ਉਹ ਤਾਂ ਕਹਿੰਦਾ ਮੈਂ ਤਾਂ ਉਹ ਫਲਾਨੇ ਨੂੰ ਕਰਕੇ ਉਹਦੇ ਉਹਨੂੰ ਵੇਖ ਕੇ ਪੀ ਰਿਹਾ। ਮੈਡੀਸਨ ਇਹੋ ਜਿਹੀ ਕਿਹੜੀ ਹੋ ਸਕਦੀ ਜਿਹਦੀ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਹੈ? ਸਭ ਪਹਿਲੀ ਗੱਲ, ਕੋਈ ਵੀ ਮੈਡੀਸਨ ਹਲਕੀ ਤੋਂ ਹਲਕੀ ਹੋਵੇ ਬਿਨਾਂ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਤੁਸੀਂ ਲੈ ਹੀ ਨਹੀਂ ਸਕਦੇ, ਤਾਂ ਤੁਸੀਂ ਉਹਦੀ ਐਡਵਰਟਾਈਜ਼ਮੈਂਟ ਕਿਉਂ ਕਰਦੇ ਹੋ? ਉਹ ਤਾਂ ਡਾਕਟਰ ਆਪ ਦੱਸੂਗਾ ਕਿ ਕਿਹੜੀ ਮੈਡੀਸਨ ਤੁਸੀਂ ਲੈਣੀ ਕਿਹੜੀ ਨਹੀਂ। ਲੋਕਾਂ ਨੂੰ ਅਨਕਰੇਜ ਆਪਣੇ ਆਪ ਜਾ ਕੇ ਕੈਮਿਸਟ ਤੋਂ MR ਦੇ ਡਾਕਟਰ ਦੇ ਕਮਿਸ਼ਨ ਦਾ ਮਸਲਾ ਆ ਜਾਊਗਾ, ਫਿਰ ਸਵਾਲ ਉੱਥੇ ਵੀ ਰੁਕਿਆ ਆ ਕੇ। ਰਸਮਜੀਤ ਸਿੰਘ, ਨਹੀਂ ਨਹੀਂ ਸਵਾਲ ਹੈਗਾ ਫਿਰ, ਨਹੀਂ ਨਹੀਂ, ਸਿੱਧਾ ਮੈਡੀਸਨ ਕਿਵੇਂ ਲੋਕਾਂ ਨੂੰ ਤੁਸੀਂ ਪਬਲਿਕ ਨੂੰ ਇਨਕਰੇਜ ਕਰਦੇ ਕਿ ਤੁਸੀਂ ਆਹ ਮੈਡੀਸਨ ਖਾ ਲਓ? ਜੇ ਤੁਹਾਨੂੰ ਡਾਕਟਰ ਦੀ ਸਲਾਹ ਤੋਂ ਬਿਲਕੁਲ ਬਿਲਕੁਲ ਆਹ ਤੁਹਾਨੂੰ ਹੋਇਆ ਤੇ ਤੁਸੀਂ ਆਹ ਖਾ ਲਓ, ਸਿਰ ਦਰਦ ਹੁੰਦੀ ਆ ਤੇ ਐਨਾਸਿਨ ਖਾ ਲਓ, ਫਲਾਨਾ ਹੁੰਦਾ ਤੇ ਪਤਾ ਨਹੀਂ ਸਿਰ ਦਰਦ ਕਾਦੇ ਕਰਕੇ ਹੁੰਦੀ, ਸ਼ੈਂਪੂ ਨੇ ਅੱਧੇ ਲੋਕ ਗੰਜੇ ਕਰਤੀ ਦੀ। ਇਸ ਕਰਕੇ ਇਹ ਬਿਲਕੁਲ ਗਲਤ ਗੱਲ ਹੈਗੀ ਹੈ ਕਿ ਤੁਸੀਂ ਲੋਕਾਂ ਨੂੰ ਇਹ ਕਹਿੰਦੇ ਕਿ ਤੁਸੀਂ ਆਪ ਹੀ ਡਾਕਟਰ ਬਣ ਜਾਓ ਆਪਣੀ ਬਾਡੀ ਦੇ, ਔਰ ਬਹੁਤ ਸਾਰੇ ਲੋਕ ਬਣ ਗਏ। ਹੁਣ ਰਹੀ ਗੱਲ ਕਿ ਕਾਨੂੰਨ ਦੀ, ਮੈਂ ਤੁਹਾਨੂੰ ਇੱਕੋ ਗੱਲ ਕਾਨੂੰਨ ਦੀ ਗੱਲ ਦੱਸ ਦੇਣਾ, ਇੱਥੇ ਕਾਨੂੰਨ ਦੇ ਬਹੁਤ ਹੈਗੇ ਆ। ਮੈਨੂੰ ਗੋਆ ਦੇ ਵਿੱਚ ਜਦੋਂ ਮੈਂ ਉੱਥੇ ਪੜ੍ਹਾਉਂਦਾ ਸੀ ਤਾਂ ਉੱਥੇ ਕਿਸੇ ਦਾ ਕੇਸ ਹੋ ਗਿਆ ਅਤੇ ਗੋਆ ਹਾਈ ਕੋਰਟ ਨੇ ਮੈਨੂੰ ਬੁਲਾਇਆ ਐਜ਼ ਏ ਵਿਟਨੈਸ।
ਜਿਹਨੂੰ ਆਪਣੇ ਘਰ ਦੇ ਨੰਬਰ ਦਾ ਮੈਨੂੰ ਮਹੀਨਾ ਹੋ ਗਿਆ ਕਰਲਾਕ ਲਾ ਕੇ ਘਰ ਦਾ ਨੰਬਰ ਤਾਂ ਦੱਸ ਜੇ ਕਦੀ ਬੁਲਾਉਣਾ ਪਏ, ਉਹ ਕਹਿੰਦੀ ਮੈਨੂੰ ਨੰਬਰ ਦਾ ਨਹੀਂ ਪਤਾ ਮੈਨੂੰ। ਜਿਹੜੇ ਇਹੋ ਜਿਹੇ ਕੰਜ਼ੂਮਰ ਆ ਜਿਹਨੇ ਕਿਸੇ ਨੇ 100 ਦਾ ਸਮਾਨ ਲੈਣਾ, 50 ਦਾ ਸਮਾਨ ਲੈਣਾ, ਜਿਹੜੇ ਰੋਜ਼ ਲੁੱਟੇ ਜਾ ਰਹੇ ਔਰ ਜਿਹਨਾਂ ਨੂੰ ਸਭ ਤੋਂ ਸੜੀਆਂ ਜਿਹੜੀਆਂ ਸੂਰ ਚੀਜ਼ ਨਹੀਂ ਖਾ ਸਕਦਾ ਨਾ, ਬਿਸਕਿਟ ਜਿਹੜੇ ਪੁਰਾਣੇ ਉਹ ਵੀ ਨਹੀਂ ਖਾਂਦਾ, ਉਹ ਉਹਨਾਂ ਨੂੰ ਖਵਾਏ ਜਾ ਰਹੇ ਆ, ਪਰ ਹੁਣ ਕਿਹੜੇ ਕੰਜ਼ੂਮਰ ਕੋਰਟ 'ਚ ਜਾਣ ਬਈ? ਇਸ ਕਰਕੇ ਜਿਹੜੀ ਡੀਸੈਂਟਰਲਾਈਜੇਸ਼ਨ ਆਫ ਜਸਟਿਸ, ਇਹ ਨਹੀਂ ਕਿ ਬੜੀਆਂ ਬੜੀਆਂ ਕੋਰਟਾਂ ਡਿਸਟ੍ਰਿਕਟ ਲੈਵਲ 'ਤੇ ਹੁਣ ਤਾਂ ਉੱਥੇ ਬੰਦੇ ਤੁਰੇ ਫਿਰ, ਕਿਹੜਾ ਵੇਲਾ? ਉਹ ਤਾਂ ਆਪਣੀ ਦਿਹਾੜੀ ਨਹੀਂ, ਗਰੀਬ ਬੰਦਾ ਤਾਂ ਆਪਣੀ ਦਿਹਾੜੀ ਨਹੀਂ ਤੋੜ ਸਕਦਾ, ਬਿਲਕੁਲ ਨਹੀਂ ਤੋੜ ਸਕਦਾ, ਉਹ 400 ਰੁਪਏ ਦੀ ਦਿਹਾੜੀ ਕਿਉਂ ਤੋੜੂਗਾ? ਇਸ ਕਰਕੇ ਚਾਹੀਦਾ ਹੈ ਕਿ ਜਿਸ ਮੁਹੱਲੇ 'ਚ ਕੋਈ ਬੰਦਾ ਬੈਠਾ ਉੱਥੇ ਉਹਨੂੰ ਦੱਸਣ ਲਈ ਹੋਵੇ, ਉਹ ਜਾ ਕੇ ਕਵੇ ਵੀ ਮੇਰਾ ਆ ਮੇਰਾ 50 ਰੁਪਏ ਦਾ ਗਲਤ ਹੋ ਗਿਆ, ਮੈਨੂੰ ਵਿੱਚੋਂ 25 ਦਵਾ ਦੇ। ਪ੍ਰੋਗਰਾਮ ਚਲਾਉਣੇ ਚਾਹੀਦੇ ਹੈਗੇ ਆ। ਭੰਡਾਰੀ ਸਾਹਿਬ, ਇੱਕ ਸਵਾਲ ਮੈਂ ਤੁਹਾਡੇ ਤੋਂ ਜ਼ਰੂਰ ਲੈਣਾ ਹੈਗਾ। ਚੰਡੀਗੜ੍ਹ ਦਾ ਕੇਸ ਸੀਗਾ, ਸਮਾਨ ਉਹਨੇ ਖਰੀਦਿਆ ਤੇ ਉਹ ਕਹਿੰਦਾ ਜੀ ਲਿਫਾਫਾ ਤੁਹਾਨੂੰ ਨਹੀਂ ਮਿਲੇਗਾ, ਲਿਫਾਫੇ ਲਈ 5 ਰੁਪਏ ਵੱਖਰੇ ਤੁਹਾਨੂੰ ਦੇਣੇ ਪੈਣਗੇ। ਇਹੋ ਜਿਹੇ ਕੇਸ ਵੀ ਤੁਹਾਡੇ ਕੋਲ ਹੁੰਦੇ ਕਿ ਪੋਲੀਥੀਨ ਲੈਣ ਦੇ ਲਈ? ਵੈਸੇ ਪੋਲੀਥੀਨ ਬੈਨ ਹੈਗਾ, ਪਰ ਜਿਹੋ ਜਿਹਾ ਚੰਡੀਗੜ੍ਹ ਦੇ ਵਿੱਚ ਕਾਨੂੰਨ ਲਾਗੂ ਹੈਗਾ ਬਾਕੀ ਸੂਬਿਆਂ ਦੇ ਮੁਕਾਬਲੇ, ਉੱਥੇ ਇਹੋ ਜਿਹੀ ਪ੍ਰੋਵੀਜ਼ਨ ਆ ਜੇ ਤੁਸੀਂ ਕਾਗਜ਼ ਦਾ ਲਿਫਾਫਾ ਦੇਣਾ ਜਾਂ ਕੁਛ ਵੀ ਦੇਣਾ ਹੈਗਾ, ਉਹ ਕਿਉਂ ਨਹੀਂ ਦਿੱਤਾ ਜਾ ਰਿਹਾ ਕੰਪਨੀ? ਦੇਖੋ, ਇਹ ਤਾਂ ਬਹੁਤ ਅਨਫੇਅਰ ਟ੍ਰੇਡ ਪ੍ਰੈਕਟਿਸ, ਜਿਹੜੀ ਆਪਣੇ ਸ਼ੋਪਕੀਪਰਸ ਹੈਗੇ ਆ, ਬੜੇ ਬੜੇ ਮਾਲ ਖੋਲ੍ਹੇ ਨੇ ਚੰਡੀਗੜ੍ਹ ਦੇ ਵਿੱਚ ਜਿਹੜੇ ਇਹੋ ਜਿਹੇ ਕੰਮ ਕਰਨ ਨੇ ਕਿ ਸ਼ੋਪਿੰਗ ਕਰਾ ਲੈਂਦੇ ਹਜ਼ਾਰਾਂ ਦੀ, ਅਤੇ ਜਦੋਂ ਇਹ ਕੈਰੀ ਬੈਗ ਬੰਦਾ ਲੈ ਕੇ ਜਾਊਗਾ ਕਿਵੇਂ ਲੈ ਕੇ ਜਾਊਗਾ? ਉਹਦੇ ਲਈ ਉਹ ਸੈਪਰੇਟ ਚਾਰਜ ਕਰਦੇ ਨੇ। ਇਹ ਮੁੱਦਾ ਉੱਠਿਆ ਸੀਗਾ, ਸਾਡੇ ਬਹੁਤ ਜੇ ਮਾਲਸ ਹੈਗੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਬਟ ਹਰੇਕ ਨੇ ਚਾਰਜ ਕਰਦੇ ਸੀਗੇ, ਬਟ ਜਦੋਂ ਮੈਟਰ ਕੋਰਟ ਦੇ ਵਿੱਚ ਪਹੁੰਚਿਆ ਤਾਂ ਕੋਰਟ ਨੇ ਕਿਹਾ ਨਹੀਂ, ਦਿਸ ਇਜ਼ ਅਨਫੇਅਰ ਟ੍ਰੇਡ ਪ੍ਰੈਕਟਿਸਿਸ, ਇਹ ਗਲਤ ਹੈ। ਇੱਕ ਤਾਂ ਉਹ ਸਾਡੇ 'ਤੇ ਪੈਸੇ ਲੈਂਦੇ ਨੇ, ਉੱਪਰੋਂ ਉਸ ਕੈਰੀ ਬੈਗ ਦੇ ਉੱਪਰ ਆਪਣੇ ਬ੍ਰਾਂਡ ਦਾ ਪ੍ਰਮੋਸ਼ਨ ਵੀ ਕਰਦੇ ਨੇ, ਅਤੇ ਸਾਨੂੰ ਸਾਡੇ ਤੋਂ ਪੈਸੇ ਵੀ ਲੈ ਰਹੇ ਨੇ, ਇਹ ਬਹੁਤ ਗਲਤ ਹੈਗਾ। ਅਤੇ ਇਹਦੇ 'ਚ ਮੇਰੇ ਕੋਲ ਮੈਂ ਬਹੁਤ ਜੇ ਕੇਸਿਸ ਆਏ ਨੇ, ਬਹੁਤ ਕੰਪਨੀ ਦੇ ਖਿਲਾਫ਼ ਨੇ, ਕੁਛ ਮੈਂ ਪਾਏ ਵੀ ਹੈਗੇ ਹਾਂ ਅਤੇ ਡਿਊਰਿੰਗ ਪੈਂਡੈਂਸੀ ਹੈ, ਕੁਛ ਡਿਸਾਈਡ ਵੀ ਹੋ ਚੁੱਕੇ ਨੇ, ਜਿਨ੍ਹਾਂ 'ਚ ਕਿ ਕੰਜ਼ਿਊਮਰ ਫੋਰਮ ਨੇ ਬਹੁਤ ਹੈਵੀ ਕੋਸਟ ਲਾਈਆਂ ਨੇ ਕੰਪਨੀਆਂ ਨੂੰ, ਈਵਨ ਲੱਖਾਂ 'ਚ ਕੋਸਟ ਲਾਈ ਸੀਗੀ, ਬਾਅਦ 'ਚ ਇਹਨਾਂ ਨੇ ਅੰਡਰਟੇਕਿੰਗ ਦਿੱਤੀ ਹੈ ਕੋਰਟ ਦੇ ਵਿੱਚ, ਤਾਂ ਉਹ ਕਹਿੰਦੇ ਠੀਕ ਹੈ ਅੱਗੇ ਤੁਸੀਂ ਨਹੀਂ ਚਾਰਜ ਕਰਾਂਗੇ, ਇਹਨੂੰ ਅਕਲ ਆ ਗਈ ਕਿ ਨਹੀਂ ਆ ਗਈ? ਹਾਲੇ ਕਹਿ ਨਹੀਂ ਸਕਦੇ, ਬਟ ਸਟਿਲ ਦੇ ਆਰ ਚਾਰਜਿੰਗ, ਉਹ ਹਾਲੇ ਵੀ ਚਾਰਜ ਕਰਦੇ ਨੇ। ਹੁਣ ਇਹਨਾਂ ਇੱਕ ਨਵਾਂ ਟ੍ਰੈਂਡ ਅਪਣਾ ਲਿਆ ਕਿ ਕਹਿੰਦੇ ਹੁਣ ਅਸੀਂ ਆਪਣਾ ਬ੍ਰੈਂਡ ਨਹੀਂ ਦੇ ਰਹੇ ਥੈਲੇ ਦੇ ਉੱਪਰ, ਉਹ ਕੈਰੀ ਬੈਗ ਦੇ ਉੱਪਰ ਬ੍ਰੈਂਡ ਨਹੀਂ ਲਾ ਰਹੇ, ਤਾਂ ਅਸੀਂ ਚਾਰਜ ਕਰ ਸਕਦੇ ਹਾਂ, ਬਟ ਦਿਸ ਇਜ਼ ਆਲਸੋ ਰੋਂਗ, ਇਹ ਵੀ ਗਲਤ ਹੈ। ਗਵਰਨਮੈਂਟ ਨਹੀਂ, ਬਿਲਕੁਲ ਜੀ, ਜੇ ਕੇਪੀ ਜੀ ਅਗਰ ਗਵਰਨਮੈਂਟ ਕਿੰਨੇ ਕਰੋੜਾਂ ਦੀ ਐਡ ਕਰ ਰਹੀ ਹੈ ਵੀ ਪੋਲੀਥੀਨ ਨਾ ਯੂਜ਼ ਕਰੋ, ਤੇ ਪੋਲੀਥੀਨ ਜਿਹੜੇ ਬਣਾ ਰਹੀਆਂ ਕੰਪਨੀਆਂ ਉਹਨਾਂ ਨੂੰ ਕਿਉਂ ਨਹੀਂ ਬੰਦ ਕਰਦੀ? ਕਿੰਨਾ ਰੁਪਿਆ ਵੇਸਟ ਕਰ ਰਹੀ ਹੈ? ਮੈਨੂੰ ਇੱਕ ਇਹ ਕਲੀਅਰ ਕਰਿਓ, ਜਦੋਂ ਐਡਵਰਟਾਈਜ਼ਮੈਂਟ ਦਾ ਗੱਲ ਆਪਾਂ ਕਰ ਹੀ ਰਹੇ ਹਾਂ, ਜਿਹੜੇ ਬਾਬੇ ਆਣ ਕੇ ਝੂਠ ਬੋਲਦੇ ਆ ਤੇ ਲੋਕਾਂ ਨੂੰ ਜਾਣੀ ਉਹ ਗਲਤ ਕੇਸ ਦਿਖਾ ਦਿਖਾ ਕੇ ਉੱਤੇ ਲਿਖਿਆ ਨਾ ਛੋਟਾ ਜਿਹਾ ਕੋਨੇ ਤੇ ਐਡਵਰਟਾਈਜ਼ਮੈਂਟ, ਔਰ ਬੰਦੇ ਕਹਿੰਦੇ ਆ ਜੀ ਇਹ ਬਾਬੇ ਨੇ ਮੈਨੂੰ ਬਚਾ ਲਿਆ, ਮੇਰੇ ਘਰ ਬੱਚਾ ਨਹੀਂ ਸੁਣਦਾ, ਬਾਬਾ ਜੀ ਨੇ ਕਰਤਾ, ਜਾਂ ਹੋਰ ਕਿਸੇ ਨੂੰ ਮਿਰਗੀ ਪੈਂਦੀ ਸੀ, ਬਾਬਾ ਜੀ ਨੇ ਮੈਨੂੰ ਗਾਜਰ ਖਾਣ ਲਈ ਕਿਹਾ, ਉਦੋਂ ਬਾਅਦ ਮੇਰੀ ਮਿਰਗੀ ਦੂਰ ਹੋਈ, ਸਾਰੇ ਲੋਕ ਗਾਜਰਾਂ ਖਾਣ ਲੱਗ ਜਾਂਦੇ। ਇਹ ਜਿਹੜਾ ਬਾਬਿਆਂ ਵਾਲਾ ਜਿਹੜਾ ਆ, ਇਹ ਕੰਜ਼ਿਊਮਰ ਕੋਰਟ 'ਚ, ਕਿਉਂਕਿ ਇਹ ਹੁੰਦਾ ਕਿ ਨਹੀਂ ਹੁੰਦਾ? ਦੂਜਾ, ਆ ਜਿਹੜਾ ਜੋਤਿਸ਼ ਟੀਵੀਆਂ ਨੂੰ ਦਿਖਾਇਆ ਜਾਂਦਾ ਸਾਰਾ ਦਿਨ, ਵੱਡੇ ਵੱਡੇ ਚੈਨਲ ਜੋਤਿਸ਼ ਦੇ, ਇਹ ਭਰਮਾਂ ਦੇ ਵਿੱਚ ਸਾਇੰਟੀਫਿਕ ਟੈਂਪਰ ਨੂੰ ਤਬਾਹ ਕਰਕੇ ਭਰਮਾਂ 'ਚ ਪਾਇਆ ਜਾਂਦਾ, ਇਹਨਾਂ ਦੇ ਕੋਈ ਕਾਨੂੰਨ ਲਾਗੂ ਹੁੰਦਾ ਕਿ ਨਹੀਂ ਕੰਜ਼ਿਊਮਰ ਕੋਰਟ? ਜੀ ਜੀ, ਬਿਲਕੁਲ, ਮੈਂ ਇਹਦਾ ਆਨਸਰ ਦੇਣਾ ਚਾਹੂੰਗਾ, ਇਹ ਜ਼ਰੂਰ। ਹੁਣ ਜਿਹੜਾ ਨਵਾਂ ਐਕਟ ਜਿਹੜਾ ਸਾਡਾ ਲੈ ਕੇ ਆ ਰਹੀ ਹੈ ਸਰਕਾਰ, ਇਹ 'ਚ ਸਾਰੇ ਕਵਰ ਨੇ, ਇਹ ਸੈਲਰ ਤੋਂ ਲੈ ਕੇ ਇੱਕ ਐਕਟਰ, ਇੱਕ ਐਡਵਰਟਾਈਜ਼ਰ ਜਿਹਨੂੰ ਉਸ ਐਡ ਦੇ ਵਿੱਚ ਦਿਖ ਰਿਹਾ ਕਿ ਕਹਿ ਕੌਣ ਰਿਹਾ, ਜੇ ਤੁਸੀਂ ਉਹਦੇ ਵੇਰਵੇ ਨੋਟ ਕਰ ਲਓ, ਹਾਂ ਆਹ ਬੰਦਾ ਸੀਗਾ ਫਲਾਣਾ, ਜੇ ਬਾਅਦ 'ਚ ਕੋਈ ਡੈਫੀਸ਼ੀਐਂਸੀ ਨਿਕਲਦੀ ਹੈ ਸਮਾਨ ਦੇ ਵਿੱਚ, ਤੁਸੀਂ ਉਹਨੂੰ ਵੀ ਪਾਰਟੀ ਬਣਾ ਕੇ ਸੂ ਸਕਦੇ ਹੋ। ਠੀਕ ਹੈ, ਛੋਟਾ ਬ੍ਰੇਕ ਲੈ ਲਵਾਂ, ਮੈਂ ਛੋਟਾ ਬ੍ਰੇਕ ਲਵਾਂ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਚਰਚਾ ਬੜੀ ਜ਼ਰੂਰੀ ਹੈਗੀ ਆ, ਤੁਸੀਂ ਜੇ ਇਸ ਚਰਚਾ ਨੂੰ ਸੁਣੋਗੇ ਤਾਂ ਤੁਹਾਨੂੰ ਬਹੁਤ ਚੀਜ਼ਾਂ ਪਤਾ ਲੱਗਣਗੀਆਂ, ਬਹੁਤ ਚੀਜ਼ਾਂ ਤੋਂ ਸਾਫ਼ ਹੋ ਜਾਣਗੀਆਂ, ਕਿਉਂਕਿ ਔਨਲਾਈਨ ਦਾ ਜ਼ਮਾਨਾ ਹੈਗਾ ਅਤੇ ਔਨਲਾਈਨ ਦੇ ਨਾਲ ਸਰਕਾਰ ਫਾਈਨ ਵਧਾ ਕੇ ਇਸ ਕਾਨੂੰਨ ਨੂੰ ਸਖਤੀ ਨਾਲ ਲਾਗੂ ਕਰਨ ਦੇ ਮੂਡ ਵਿੱਚ ਹੈਗੀ ਆ, ਪਰ ਸਵਾਲ ਇਹ ਹੈਗਾ ਤੁਹਾਨੂੰ ਇਸ ਕਾਨੂੰਨ ਬਾਰੇ ਪਤਾ ਲੱਗੇਗਾ? ਤੁਹਾਨੂੰ ਇਸ ਕਾਨੂੰਨ ਬਾਰੇ ਕੌਣ ਜਾਣਕਾਰੀ ਦੇਵੇਗਾ? ਤੁਹਾਨੂੰ ਕੌਣ ਦੱਸੇਗਾ ਕਿ ਤੁਸੀਂ ਕਿੱਥੇ ਕੇਸ ਫਾਈਲ ਕਰ ਸਕਦੇ ਹੋ? ਤੁਹਾਡੇ ਨਾਲ ਕਿਹੜਾ ਜਿਹੜਾ ਦੁਕਾਨਦਾਰ ਆ ਜਾਂ ਜਿਹੜਾ ਕੰਪਨੀ ਮਾਲਕ ਹੈਗਾ ਤੁਹਾਡਾ ਧੋਖਾ ਕਰ ਰਿਹਾ ਹੈਗਾ, ਤੁਹਾਨੂੰ ਕਿਵੇਂ ਸਮਝ ਆਵੇਗਾ? ਇਸੇ ਸਮਝਾਉਣ ਦੇ ਲਈ ਇਸ ਪੈਨਲ ਨੂੰ ਸੱਦਿਆ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਹੋਣਗੇ। ਜਦੋਂ ਨਵੇਂ ਖਪਤਕਾਰ ਸੁਰੱਖਿਆ ਕਾਨੂੰਨ ਨਾਲ ਗਾਹਕਾਂ ਨਾਲ ਵਾਜਦੀ ਠੱਗੀ ਬੰਦ ਹੋ ਜਾਵੇਗੀ, ਇਸ ਸਵਾਲ 'ਤੇ ਅਸੀਂ ਚਰਚਾ ਕਰ ਰਹੇ ਹਾਂ। ਸਵਾਲ ਪ੍ਰਸ਼ਨ ਮਨਜੀਤ ਸਿੰਘ, ਜਿਹੜਾ ਤੁਸੀਂ ਇੱਕ ਬਾਬਿਆਂ ਵਾਲਾ ਵੀ ਪੁੱਛਿਆ ਸੀਗਾ, ਜੋਸ਼ਾਂ ਵਾਲਾ ਵੀ ਸਵਾਲ, ਮੀਡੀਆ ਹਾਊਸਸ 'ਤੇ ਵੀ ਉੱਠਣਗੇ ਸਵਾਲ, ਇਲੈਕਟ੍ਰੋਨ ਮੀਡੀਆ, ਪ੍ਰਿੰਟ ਮੀਡੀਆ ਸਾਰਿਆਂ ਤੋਂ ਉੱਠਣਗੇ, ਪਰ ਸਵਾਲ ਹੈਗਾ ਜਦੋਂ ਪ੍ਰੋਡਕਟ ਬਣ ਕੇ ਮੀਡੀਆ ਕੋਲ ਆ ਜਾਂਦਾ ਹੈਗਾ, ਫਿਰ ਜ਼ਿੰਮੇਵਾਰ ਕੌਣ ਹੈ? ਇਹ ਤੁਹਾਡੀ ਗੱਲ ਠੀਕ ਹੈਗੀ ਆ, ਪਰ ਮੈਂ ਇੰਨਾ ਜ਼ਰੂਰ ਜਾਣਦਾ ਕਿ ਬਹੁਤ ਸਾਰੇ ਤੁਹਾਡੇ ਮੀਡੀਆ ਵੀ ਉਹ ਚੀਜ਼ਾਂ 'ਤੇ ਵੀ ਐਡਵਰਟਾਈਜ਼ਮੈਂਟ ਕਰੀ ਜਾ ਰਹੇ ਆ ਪੈਸੇ ਲੈ ਕੇ, ਜਿਹੜੇ ਫਰੋਡ ਆ ਔਰ ਪੇਟੈਂਟ
ਉਹਨਾਂ ਦੀਆਂ ਐਡਵਰਟਾਈਜ਼ਮੈਂਟ ਕਿਉਂ ਇਵੇਂ ਯੂਜੀਸੀ ਜਿਹੜੀਆਂ ਫੇਕ ਯੂਨੀਵਰਸਿਟੀਜ਼ ਹੈ ਉਹਨਾਂ ਦੇ ਇਸ਼ਤਿਹਾਰ ਵੀ ਚੱਲਦੇ ਪਏ ਬਿਲਕੁਲ ਮੀਆਂ ਜੀ ਬਲੇਅਰ ਕੋਟ ਲੈ ਵਾਲੇ ਇਸ ਕਰਕੇ ਮੇਰਾ ਖਿਆਲ ਹੈ ਕਿ ਜਿੱਥੇ ਤੱਕ ਕਿਉਂਕਿ ਪਬਲਿਕ ਇਹਦੀ ਕੰਜ਼ਿਊਮਰ ਹੈਗੀ ਹੈ ਇਹ ਤਾਂ ਬੜੀ ਡੇਂਜਰਸ ਹੈ ਕਿ ਕਿਸੇ ਬੰਦੇ ਨੂੰ ਉਹਨੂੰ ਨਾਲੇ ਤੁਸੀਂ ਐਡਵਰਟਾਈਜ਼ਮੈਂਟ ਕਰੀ ਜਾਣਾ ਨਾਲੇ ਉਹਨੂੰ ਲਿਸਟ ਦੇ ਵਿੱਚ ਫਰੌਡ ਕਰਾਰ ਦਿੱਤਾ ਹੋਣਾ ਗੌਰਮੈਂਟ ਵੱਲੋਂ ਇਸ ਕਰਕੇ ਮੇਰਾ ਖਿਆਲ ਭਾਵੇਂ ਉਹ ਐਡਵਰਟਾਈਜ਼ਮੈਂਟ ਲੈਣ ਵਾਲੇ ਵੀ ਇਕੱਲਾ ਪੈਸੇ ਦੇ ਦਬਾਅ ਥੱਲੇ ਨਾ ਲੈਣ ਉਹਨਾਂ ਨੂੰ ਵੀ ਇਹ ਚਾਹੀਦਾ ਕੇ ਪੀ ਸਿੰਘ ਕਿ ਪਹਿਲਾਂ ਵੇਰੀਫਾਈ ਕਰ ਲੈਣ ਕਿ ਬੰਦੇ ਦਾ ਠੀਕ ਠਾਕ ਹੈਗਾ ਜਿਹੜਾ ਆਪਣਾ ਕਿਹੜੇ ਕਿਹੜੇ ਥਾਂ ਤੇ ਜਾ ਕੇ ਵੈਰੀਫਾਈ ਕੀਤਾ ਜਾਊਗਾ ਕਿੱਥੇ ਕਿੱਥੇ ਜਾ ਕੇ ਚੈੱਕ ਲਗਾਇਆ ਜਾਊਗਾ ਦੇਖੋ ਇਹ ਤਾਂ ਬੜਾ ਔਖਾ ਜਿਹਾ ਕੰਮ ਹੋ ਗਿਆ ਬੜਾ ਗੁੰਝਲਦਾਰ ਕੰਮ ਹੋ ਗਿਆ ਨਹੀਂ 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 ਦੇਖੋ ਇਸ ਤਰ੍ਹਾਂ ਹੈ ਕਿ ਜਦੋਂ ਇਹ ਸਾਰਾ ਮਕੈਨਿਜ਼ਮ ਬਣਿਆ ਤਾਂ ਇੱਕ ਤਾਂ ਸਭ ਤੋਂ ਪਹਿਲੀ ਗੱਲ ਤਾਂ ਹੈ ਵੀ ਇਸ ਕਾਨੂੰਨ ਦੇ ਤਹਿਤ ਜਿਹੜਾ ਹਰ ਤਰ੍ਹਾਂ ਦੀ ਅੱਗੇ ਕੀ ਸੀ ਜਨਰਲੀ ਲੋਕਾਂ ਨੂੰ ਪਰਸੈਪਸ਼ਨ ਇਹ ਸੀਗਾ ਕਿ ਜੀ ਮੈਂ ਕੋਈ ਸਮਾਨ ਖਰੀਦਿਆ ਅਤੇ ਉਹਨੂੰ ਮੈਂ ਕੰਜ਼ੂਮਰ ਕੋਰਟ 'ਚ ਲੈ ਕੇ ਜਾ ਸਕਦਾ ਹੁਣ ਉਹਨਾਂ ਨੇ ਸਰਵਿਸ ਵੀ ਵਿੱਚ ਇਨਕਲੂਡ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਰਵਿਸ ਲੈਂਦੇ ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਜ਼ਿਕਰ ਕੀਤਾ ਕੋਈ ਵੀ ਸਰਵਿਸ ਕੋਈ ਵੀ ਆਦਮੀ ਕਿ ਜੇ ਕਿਸੇ ਨੂੰ ਪ੍ਰੋਵਾਈਡ ਕਰਦਾ ਪਿਆ ਉਹ ਮੈਂ ਤਾਂ ਕੰਜ਼ੂਮਰਸ ਨੂੰ ਸਾਰਿਆਂ ਨੂੰ ਇੱਕ ਗੱਲ ਕਹਾਂਗਾ ਕਿ ਉਹਦਾ ਕੋਈ ਨਾ ਕੋਈ ਰਿਟਨ ਡਾਕੂਮੈਂਟ ਜ਼ਰੂਰ ਹੋਣਾ ਚਾਹੀਦਾ ਕਿਉਂਕਿ ਬਿਨਾਂ ਰਿਟਨ ਡਾਕੂਮੈਂਟ ਤੋਂ ਤੁਹਾਡੇ ਕੋਲ ਬੇਸਿਕ ਪਰੂਫ ਮਿਸਿੰਗ ਹੈ ਕਿ ਤੁਸੀਂ ਸਰਵਿਸ ਦੀਆਂ ਟਰਮਸ ਐਂਡ ਕੰਡੀਸ਼ਨਸ ਕਿਆ ਸੀ ਪਹਿਲੀ ਗੱਲ ਦੂਸਰੀ ਗੱਲ ਮੈਂ ਕੁਛ ਜਿਹੜੀਆਂ ਬੇਸਿਕ ਗੱਲਾਂ ਔਰ ਦੂਸਰੀ ਗੱਲ ਜਿਹੜੀ ਸਰਵਿਸ ਜੇ ਤੁਹਾਡੀ ਨਹੀਂ ਆ ਰਹੀ ਤਾਂ ਉਹਨੂੰ ਜੇ ਤੁਸੀਂ ਕਿਸੇ ਨੂੰ ਸ਼ਿਕਾਇਤ ਕਈ ਵਾਰੀ ਕੀ ਹੁੰਦਾ ਕਿ ਅਸੀਂ ਕਿਸੇ ਤੋਂ ਸਰਵਿਸ ਲੈ ਰਹੇ ਹਾਂ ਤੁਹਾਡੀ ਸੈਟਿਸਫੈਕਸ਼ਨ ਨਹੀਂ ਹੈ ਤੁਸੀਂ ਬੰਦੇ ਨੂੰ ਜਾ ਕੇ ਮੂੰਹ ਜ਼ਬਾਨੀ ਕੰਪਲੇਂਟ ਕਰਦੇ ਹੋ ਯਾਰ ਇਹ ਠੀਕ ਨਹੀਂ ਇਹਨੂੰ ਠੀਕ ਕਰ ਦਿਉ ਉਹ ਕੋਈ ਨਾ ਜੀ ਕਰ ਦਿੰਦੇ ਠੀਕ ਉਹਨੂੰ ਰਿਟਰਨ 'ਚ ਜ਼ਰੂਰ ਲੈ ਕੇ ਆਓ ਲਿਖਤੀ 'ਚ ਲੈ ਕੇ ਆਓ ਕਿ ਜੀ ਇਹ ਸਾਡਾ ਠੀਕ ਨਹੀਂ ਹੈ ਕਿਉਂਕਿ ਕੱਲ੍ਹ ਨੂੰ ਜੇ ਤੁਹਾਨੂੰ ਉਸ ਨੂੰ ਇਨਫੋਰਸ ਕਰਨ ਲਈ ਕੋਰਟ 'ਚ ਜਾਣਾ ਪੈਂਦਾ ਤਾਂ ਉੱਥੇ ਇਹ ਸਵਾਲ ਉੱਠਣਾ ਕਿ ਕਿਆ ਤੁਸੀਂ ਕਦੇ ਇਤਰਾਜ਼ ਕੀਤਾ ਸੀ ਬਿਲਕੁਲ ਇਹ ਬਹੁਤ ਜ਼ਰੂਰੀ ਇਤਰਾਜ਼ ਕਰਨਾ ਪਊਗਾ ਇਤਰਾਜ਼ ਕਰਨਾ ਪਏਗਾ ਸਵਾਲ ਇਹ ਆ ਤੁਸੀਂ ਜਿਹੜੀ ਇੱਕ ਜਿਹੜੀ ਤੁਸੀਂ ਇੱਕ ਗੱਲ ਜਿਹੜਾ ਤੁਸੀਂ ਸਵਾਲ ਪੁੱਛਿਆ ਮੈਨੂੰ ਐਸਾ ਲੱਗਦਾ ਕਿ ਲੋਕਾਂ ਨੂੰ ਜਿਹੜੀ ਇੱਕ ਕੰਟਰੀ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਇੱਕ ਕੈਂਪੇਨ ਚਲਾਈ ਹੈ ਕਿ ਹਿੰਦੁਸਤਾਨ ਨੂੰ ਟੈਕਨੋਲੋਜੀ ਨੂੰ ਅਡਾਪਟ ਕਰਨਾ ਪਏਗਾ ਟੈਕਨੋਲੋਜੀ ਦੇ ਉੱਤੇ ਸਾਰੇ ਹਿੰਦੁਸਤਾਨ ਨੂੰ ਲਿਆਉਣਾ ਪਏਗਾ ਤਾਂ ਕਿ ਸਾਰਾ ਹਿੰਦੁਸਤਾਨ ਟੈਕਨੋਲੋਜੀ ਨੂੰ ਇਸਤੇਮਾਲ ਕਰਦੇ ਹੋਏ ਇਸ ਗੱਲ ਨੂੰ ਦਾ ਪਤਾ ਲਗਾ ਸਕੇ ਕਿ ਕਿਉਂਕਿ ਅੱਜ ਕੱਲ੍ਹ ਸਾਰਾ ਕੁਛ ਜਿਹੜੀ ਇਨਫੋਰਮੇਸ਼ਨ ਹੈ ਉਹ ਨੈੱਟ 'ਤੇ ਅਵੇਲੇਬਲ ਹੈ ਟੈਕਨੋਲੋਜੀ ਜਿੰਨੀ ਵਧਦੀ ਹੈ ਬਿਲਕੁਲ ਠੀਕ ਹੈ ਨਹੀਂ ਨਹੀਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਸਿਸਟਮ ਨੂੰ ਫੁੱਲ ਪਰੂਫ ਬਣਾਉਣ ਦੇ ਵਿੱਚ ਟਾਈਮ ਲੱਗੇਗਾ ਮੈਂ ਇਹਦੇ 'ਚ ਡਿਸਪਿਊਟ ਨਹੀਂ ਕਰਦਾ ਟਾਈਮ ਲੱਗੇਗਾ ਲੇਕਿਨ ਫਿਰ ਵੀ ਲੋਕਾਂ ਨੂੰ ਅਵੇਅਰਨੈਸ ਲਿਆਉਣ ਦੇ ਵਾਸਤੇ ਇਹ ਚੀਜ਼ਾਂ ਲੋਕਾਂ ਨੂੰ ਆਪ ਖੁਦ ਅਵੇਅਰ ਹੋਣ ਵਾਸਤੇ ਵੀ ਕੋਸ਼ਿਸ਼ ਕਰਨੀ ਪਏਗੀ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਕਿਹੜਾ ਫਰੌਡ ਹੈ ਕਿਹੜਾ ਜੈਨੂਨ ਹੈ ਸਰਕਾਰ ਵੱਲੋਂ ਵੀ ਕਾਰਵਾਈ ਹੋਵੇ ਲੇਕਿਨ ਜਨਤਾ ਵੀ ਇਸ ਬਾਰੇ 'ਚ ਖੁਦ ਜਾਣਕਾਰ ਹੋਵੇ ਨਹੀਂ ਜੀ ਇਹ ਤਾਂ ਮੈਨੂੰ ਲੱਗਦਾ ਮਿੱਤਲ ਸਾਹਿਬ ਇਹ ਹੋਣਾ ਚਾਹੀਦਾ ਵੀ ਹਰ ਸ਼ਾਪ ਦੇ ਬਾਹਰ ਇਹ ਇੰਸਟਰਕਸ਼ਨ ਜਿਹੜੀਆਂ ਵੱਡੇ ਮੋਟੇ ਅੱਖਰਾਂ ਦੇ ਵਿੱਚ 3-4 ਲੈਂਗੁਏਜ ਦੇ ਵਿੱਚ ਲਾਈਆਂ ਜਾਣ ਜੋ ਵੀ ਕੰਜ਼ੂਮਰ ਲੈ ਰਿਹਾ ਬੰਦਾ ਚੀਜ਼ ਲੈ ਰਿਹਾ ਉਹਨੂੰ ਪਤਾ ਹੋਵੇ ਦੁਕਾਨ ਵਾਲੇ ਨੂੰ ਵੀ ਪਤਾ ਹੋਵੇ ਲੱਗੀਆਂ ਹੋਈਆਂ ਨੇ ਜੇ ਮੈਂ ਕੋਈ ਗਲਤੀ ਕਰਾਂਗਾ ਤਾਂ ਮੈਂ ਇਹਦੇ 'ਚ ਫਸੂੰਗਾ ਜੀ ਠੀਕ ਠੀਕ ਹੈ ਇਹ ਚੀਜ਼ ਵੀ ਹੋਣੀ ਚਾਹੀਦੀ ਸੁਝਾਅ ਆਇਆ ਭੰਡਾਰੀ ਸਾਹਿਬ ਇੱਕ ਸਵਾਲ ਇਹ ਹੈਗਾ ਕਿ ਅਸੀਂ ਔਨਲਾਈਨ ਐਪਸ ਦੀ ਗੱਲ ਕਰਦੇ ਹੈਗੇ ਅਸੀਂ ਮੋਸਟਲੀ ਅੱਜ ਕੱਲ੍ਹ ਖਾਣਾ ਉਸ 'ਤੇ ਮੰਗਾ ਰਹੇ ਹੈਗੇ ਹਾਂ ਚਾਹੇ ਅਸੀਂ ਸਭ ਤੋਂ ਵੱਧ ਰਿਸਕ ਕਈ ਐਪਸ ਜਿਹੜੀਆਂ ਹੈਗੀਆਂ 24x7 ਵੀ ਕੰਮ ਕਰਦੀਆਂ ਪਈਆਂ ਜੀ ਸਵਾਲ ਇਹ ਹੈਗਾ ਇੱਕ ਦਾਲ ਹੈ ਜਿਹੜੀ ਇੱਕ ਐਪ 'ਤੇ 200 ਰੁਪਏ ਦੀ ਮਿਲਦੀ ਪਈ ਹੈ ਇੱਕ 'ਤੇ 250 ਰੁਪਏ ਦੀ ਮਿਲਦੀ ਪਈ ਹੈ ਕੁਆਂਟਿਟੀ ਕਿਤੇ ਨਹੀਂ ਲਿਖੀ ਹੋਈ ਕਿੰਨੀ ਕੁਆਂਟਿਟੀ ਮਿਲਣੀ ਹੈਗੀ ਹੈ ਉਹਦੇ ਜਿਹੜੇ ਕੋਈ ਸੈਲਡ ਮੰਗਾਉਣਾ ਕਿਸੇ ਨੇ ਜਾਂ ਹੋਰ ਕੋਈ ਸਬਜ਼ੀ ਮੰਗਾਉਣੀ ਹੈਗੀ ਹੈ ਜਾਂ ਰੋਟੀ ਮੰਗਾਉਣੀ ਹੈਗੀ ਹੈ ਸਵਾਲ ਹੈਗਾ ਉਹਦੀ ਕੁਆਂਟਿਟੀ ਉਹਦੀ ਕੁਆਲਿਟੀ ਕੌਣ ਤੈਅ ਕਰੇਗਾ ਇਹਦੇ ਮਾਪਦੰਡ ਬਾਰੇ ਕਿਤੇ ਜ਼ਿਕਰ ਹੀ ਨਹੀਂ ਹੈ ਜੀ ਇਹ ਬਹੁਤ ਵੱਡਾ ਬੜਾ ਕੰਪਲੀਕੇਟਡ ਸਵਾਲ ਹੈ ਇਹ ਬਹੁਤ ਕੰਪਲੀਕੇਟਡ ਸਵਾਲ ਹੈ ਜੇ ਆਪਾਂ ਇੱਕ ਇੱਕ ਅੱਜ ਕੱਲ੍ਹ ਇਹੋ ਜਿਹੀ ਵੈਬਸਾਈਟ ਸਾਈਨ ਹੈ ਜੇ ਇੱਕ ਦੁਕਾਨ 4-4 ਵੈਬਸਾਈਟ ਦੇ ਉੱਪਰ ਅਪਲੋਡ ਹੈਗੀ ਆ ਉਹਦੇ ਮੈਨਿਊ ਕਾਰਡ ਵੀ ਹੈਗੇ ਆ ਉੱਤੇ ਬਸ ਲਿਖਿਆ ਫੁੱਲ ਪਲੇਟ ਹਾਫ ਪਲੇਟ ਹੁਣ ਇਹ ਨਹੀਂ ਪਤਾ ਕਿ ਉਹ ਦੁਕਾਨ ਦਾ ਜੀ ਪਲੇਟ ਦਾ ਸਾਈਜ਼ ਕਿੰਨਾ ਹੈ ਉਹ ਐਡਾ ਵੱਡਾ ਕਿ ਛੋਟਾ ਕਿ ਵੱਡਾ ਉਹ ਨਹੀਂ ਲਿਖਦੇ ਪਏ ਫੁੱਲ ਪਲੇਟ ਤੇ ਕਈ ਵਾਰੀ ਹੁੰਦਾ ਕੀ ਹੈ ਤੁਸੀਂ ਮੰਗਾਓ ਫੁੱਲ ਪਲੇਟ ਤੋਂ ਲੱਗਦਾ ਕਿ ਇਹ ਤਾਂ ਹਾਫ ਪਲੇਟ ਭੇਜਦਾ ਮੈਨੂੰ ਕਈ ਵਾਰੀ ਮੰਗਾਓ ਦੂਜੇ ਐਪ ਤੇ ਮੰਗਾਓ ਹਾਫ ਪਲੇਟ ਉਹ ਲੱਗਦਾ ਮੈਨੂੰ ਫੁੱਲ ਪਲੇਟ ਭੇਜਦਾ ਇਹ ਬਹੁਤ ਬੜੀ ਜਿਹੜੀ ਧੋਖੇਧੜੀ ਹੋ ਰਹੀ ਹੈ ਖਪਤਕਾਰਾਂ ਦੇ ਨਾਲ ਇਹ ਨਹੀਂ ਹੋਣੀ ਚਾਹੀਦੀ ਕੁਆਂਟਿਟੀ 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 ਬਹੁਤ ਜ਼ਰੂਰੀ ਹੈ ਤੇ ਅੱਜ ਕੱਲ੍ਹ ਹੋ ਕੇ ਰਿਹਾ ਤੇ ਅਲੱਗ ਅਲੱਗ ਵੈਬਸਾਈਟ ਅਲੱਗ ਅਲੱਗ ਡਿਸਕਾਊਂਟ ਦੇ ਰਹੇ ਨੇ ਕੋਈ 40% ਕੋਈ 60% ਮੈਨੂੰ ਇਹ ਨਹੀਂ ਸਮਝ ਆ ਰਿਹਾ ਜੀ ਕੁਪਨ ਦੇ ਰਹੇ ਨੇ ਤੇ ਇਨ ਕੈਸ਼ ਕਰੋ ਬਟ ਇਹ ਪ੍ਰੋਬਲਮ ਹੈ ਇਹ ਇੱਕ ਤਰੀਕੇ ਨਾਲ ਧੋਖਾਧੜੀ ਹੋ ਰਹੀ ਹੈ ਖਪਤਕਾਰ ਦੇ ਨਾਲ ਇੱਕ ਤਾਂ ਪ੍ਰੋਪਰ ਫੂਡ ਨਹੀਂ ਮਿਲ ਰਿਹਾ ਉੱਪਰੋਂ ਤੁਸੀਂ ਮੰਗਾ ਕੁਛ ਹੋਰ ਰਹੇ ਉਹਦੀ ਕੁਆਲਿਟੀ ਨਹੀਂ ਮਿਲਦੀ ਕੁਆਂਟਿਟੀ ਇਹ ਨਹੀਂ ਬਿਲਕੁਲ ਅਸੀਂ ਕਈ ਵੀਡੀਓ ਇਹੋ ਜਿਹੇ ਦੇਖਦੇ ਨੇ ਕਿ ਕਈ ਉਹ ਰਾਜ ਸਿੰਪਲ ਖੋਲ ਕੇ ਖਾ ਰਿਹਾ ਬੰਦਾ ਉੱਪਰ ਫਿਰ ਉਹਨੂੰ ਕੁਟਾਈ ਵੀ ਹੋ ਰਹੀ ਹੈ ਤੇ ਅਸੀਂ ਰਿਲੈਪਨ ਕਿਵੇਂ ਕਰ ਸਕਦੇ ਹਾਂ ਮੈਂ ਨਿੱਕੀ ਜੀ ਗੱਲ ਇਹ ਕਹਿਣੀ ਚਾਹੁੰਦਾ ਸਾਡੇ ਦਿੱਕਤ ਕੀ ਹੈਗੀ ਮੇਰਾ ਸਵਾਲ ਦਾ
ਬਾਜ਼ਾਰ ਦੇ ਵਿੱਚ ਕੋਈ ਕੋਈ ਫਰਕ ਨਹੀਂ ਪੈਂਦਾ ਸਾਰਾ ਬਾਜ਼ਾਰ ਬਾਲੀਵੁੱਡ ਬਾਜ਼ਾਰ ਉਹ ਕੋਈ 20 ਕਾਨੂੰਨ ਇਹੋ ਜਿਹੇ ਹੋਰ ਤੁਰੇ ਫਿਰਦੇ ਆ ਮੇਰੀ ਗੱਲ ਸੁਣੋ ਕੋਈ ਦਿਨ ਕੋਈ ਪਰਵਾਹ ਨਹੀਂ ਕਿਉਂਕਿ ਇਸ ਨੂੰ ਲਾਗੂ ਕਰਨਾ ਇੱਕ ਲਫਾਫੇ ਨਹੀਂ ਅਸੀਂ ਪੋਲੀਥੀਨ ਬੰਦ ਕਰਾ ਸਕੇ ਅੱਜ ਵੀ ਜੇ ਸਾਰੀ ਮਾਰਕੀਟ 'ਚ ਮਿਲਦੇ ਆ 20 ਵਾਰੀ ਚੰਡੀਗੜ੍ਹ 'ਚ ਬੰਦ ਹੋਏ ਆ ਜਿੰਨੇ ਮਰਜ਼ੀ ਤੁਸੀਂ ਅੱਜ ਸਬਜ਼ੀ ਮੰਡੀ ਲੱਗਦੀ ਆ ਹਰ ਸੈਕਟਰ ਦੇ ਵਿੱਚ ਆ ਚੰਡੀਗੜ੍ਹ ਜਿੰਨੇ ਮਰਜ਼ੀ ਤੁਸੀਂ ਲਫਾਫੇ ਲਾ ਫ੍ਰੀ ਸਿਟੀ ਹੈ ਜੀ ਸੈਕਟਰ ਨਹੀਂ ਬੰਦ ਕਰਾ ਸਕਦੇ ਇਸ ਕਰਕੇ ਸਾਡੇ ਦਿੱਕਤ ਇਹ ਨਹੀਂ ਹੈ ਕਿ ਕਾਨੂੰਨ ਕਿੰਨਾ ਵਧੀਆ ਆ ਗਿਆ ਹੁਣ ਮਿੱਤਲ ਸਾਹਿਬ ਨੇ ਬੜਾ ਸੋਹਣਾ ਹੱਲ ਵੀ ਦੱਸਤਾ ਵੀ ਕੋਈ ਲਿਖਤੀ ਡਾਕੂਮੈਂਟ ਡੁੱਬੀ ਤੇ ਤਾਂ ਜੇ ਸਾਹ ਨਾ ਆਇਆ ਅੱਧਾ ਦੇਸ਼ ਤੇ ਤੁਹਾਡਾ ਅਨਪੜ੍ਹ ਰੱਖਿਆ ਤੁਸੀਂ 70 ਸਾਲਾਂ ਬਾਅਦ ਤੁਸੀਂ ਆਪ ਹੀ ਤਾਂ ਪ੍ਰੋਫੈਸਰ ਸਾਹਿਬ ਪਹਿਲੇ ਜ਼ਿਕਰ ਕੀਤਾ ਕਿ ਬਿੱਲ ਨਹੀਂ ਹੁੰਦਾ ਬਿਨਾ ਬਿੱਲ ਤੋਂ ਲੋਕੀ ਲੈ ਲੈਂਦੇ ਮੈਂ ਤੇ ਪੜ੍ਹਿਆ ਲਿਖਿਆ ਵਾਲੀ ਗੱਲ ਕਰ ਰਿਹਾ ਮੈਂ ਦੂਜੀ ਗੱਲ ਕਰ ਰਿਹਾ ਮੈਂ ਜੇ ਦੱਸ ਰਿਹਾ ਤੇ ਗਲਤ ਗੱਲ ਥੋੜੀ ਹੈ ਕੋਈ ਨਹੀਂ ਮਿੱਤਲ ਜੀ ਮੇਰੀ ਗੱਲ ਤੇ ਸੁਣ ਲਓ ਮੈਂ ਕਿਹਾ ਤੁਸੀਂ ਲੋਕ ਇੱਥੇ ਸਮੱਸਿਆ ਨੂੰ ਸੁਲਝਾਉਣਾ ਕਿ ਉਲਝਾਉਣਾ ਨਹੀਂ ਮੈਂ ਇੰਨੀ ਗੱਲ ਮੇਰਾ ਵੀਰ ਕਹਿਣਾ ਚਾਹੁੰਦਾ ਕਿ ਸਭ ਤੋਂ ਵੱਧ ਇਹਨਾਂ ਚੀਜ਼ਾਂ ਦੀ ਲੋੜ ਕਿਹਨੂੰ ਹੈ ਜਿਹੜਾ ਮੋਸਟ ਅਨਪ੍ਰੋਟੈਕਟਡ ਹੈ ਉਹਨੂੰ ਪ੍ਰੋਟੈਕਸ਼ਨ ਦੀ ਲੋੜ ਆ ਸਭ ਤੋਂ ਵੱਧ ਗਰੀਬ ਜਿਹੜਾ ਅਨਪ੍ਰੋਟੈਕਟਡ ਆ ਜਿਹੜਾ ਕਿਤੇ ਬੋਲ ਵੀ ਨਹੀਂ ਸਕਦਾ ਕਿਤੇ ਥਾਣੇ ਤੱਕ ਜਾਣ ਜੋਗਾ ਵੀ ਟਾਈਮ ਨਹੀਂ ਲਿਖ ਨਹੀਂ ਸਕਦਾ ਜਿਹਦੇ ਕੋਲ ਫੋਨ ਨਹੀਂ ਕੰਪਲੇਂਟ ਲਈ ਆਨਲਾਈਨ ਕੰਪਿਊਟਰ ਨਹੀਂ ਕੁਛ ਨਹੀਂ ਇਸ ਕਰਕੇ ਬਿੱਲਾਂ ਦੇ ਅੰਦਰ ਜਦੋਂ ਕਾਨੂੰਨ ਬਣਦਾ ਸਭ ਤੋਂ ਪਹਿਲਾਂ ਜਿਸ ਤਰ੍ਹਾਂ ਆਪਾਂ ਗੱਲ ਪੋਲੀਟੀਸ਼ੀਅਨ ਇਹ ਤਾਂ ਕਰਦੇ ਕਿ ਲਾਸਟ ਆਦਮੀ ਦੀ ਪਹਿਲਾਂ ਅਸੀਂ ਗੱਲ ਸੁਣਾਂਗੇ ਜੀ ਤੇ ਲਾਸਟ ਆਦਮੀ ਇਹਨਾਂ ਕਾਨੂੰਨਾਂ ਦੇ ਵਿੱਚ ਜਦੋਂ ਐਕਚੁਅਲੀ ਬਣਦੇ ਉਦੋਂ ਤੇ ਦਿਖਦਾ ਨਹੀਂ ਮੈਂ ਸਾਹਿਬ ਇੱਕ ਸਵਾਲ ਹੋਰ ਵੀ ਹੈਗਾ ਜਿਹੜਾ ਪਾਸਵੰਤ ਸਾਹਿਬ ਨੇ ਪਾਰਲੀਮੈਂਟ ਵਿੱਚ ਕਿਹਾ ਹੈਗਾ ਕਿ ਕੌਮੀ ਪੱਧਰ ਤੇ 20,304 ਤੋਂ ਵਧੇਰੇ ਮਾਮਲੇ ਲਟਕਦੇ ਪਏ ਆ ਸੂਬਾ ਪੱਧਰ ਤੇ 18,319 ਦੇ ਉਹਨਾਂ ਜ਼ਿਕਰ ਕੀਤਾ ਜ਼ਿਲ੍ਹਾ ਪੱਧਰ ਤੇ ਉਹਨਾਂ ਸਾਰੇ ਦੱਸੇ ਹੈਗੇ ਆ ਜ਼ਿਲ੍ਹਾ ਗਾਹਕ ਫੋਰਮ ਕਮਿਸ਼ਨ ਆ ਜਿਹੜਾ ਉਹਨਾਂ ਦੇ ਪ੍ਰਧਾਨ ਨਹੀਂ ਹੈਗੇ 118 ਥਾਵਾਂ 'ਤੇ ਮੈਂਬਰਾਂ ਦੀਆਂ 362 ਅਸਾਮੀਆਂ ਇੱਥੇ ਖਾਲੀ ਉਹ ਗ੍ਰਾਫਿਸ ਨਾਲ ਚੱਲਦੇ ਹੀ ਪਏ ਹੈਗੇ ਆ ਸਵਾਲ ਇਹ ਹੈਗਾ ਪਾਸਵੰਤ ਸਾਹਿਬ ਜਿਹੜੀ ਚਿੰਤਾ ਜ਼ਾਹਰ ਕਰਦੇ ਪਏ ਹੈਗੇ ਆ ਇਸ ਚਿੰਤਾ ਦੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਇਸ ਬਿੱਲ ਨੂੰ ਜਿਹੜਾ ਆਖਰੀ ਆਦਮੀ ਆ ਉਸ ਤੱਕ ਲੈ ਕੇ ਜਾ ਸਕਦੇ ਹਾਂ ਲੈ ਕੇ ਜਾ ਸਕਦੇ ਹਾਂ ਬਿਲਕੁਲ ਪਹਿਲੇ ਤੁਹਾਡੇ ਸਵਾਲ ਦਾ ਜਵਾਬ ਦੇਵਾਂਗਾ ਦੇਖੋ ਕੇਂਦਰ ਸਰਕਾਰ ਦਾ ਇਹ ਸੈਂਟਰਲ ਬਿੱਲ ਹੈ ਲੇਕਿਨ ਜਿੰਨੇ ਵੀ ਸਟੇਟ ਦੇ ਕਮਿਸ਼ਨ ਹੈ ਜਾਂ ਡਿਸਟ੍ਰਿਕਟ ਦੇ ਕਮਿਸ਼ਨ ਹੈ ਉਹਨਾਂ ਦੀ ਨਿਯੁਕਤੀ ਕਰਨੀ ਹੈ ਪ੍ਰਦੇਸ਼ ਸਰਕਾਰਾਂ ਨੇ ਮੈਂ ਚਾਹੇ ਸਰਕਾਰ ਕਿਸੇ ਵੀ ਪਾਰਟੀ ਦੀ ਹੈ ਮੈਂ ਸਾਰਿਆਂ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਾਂਗਾ ਕਿ ਗ੍ਰਾਹਕਾਂ ਦੀ ਸੁਰੱਖਿਆ ਵਾਸਤੇ ਲੋਕਾਂ ਦੀ ਮਦਦ ਦੇ ਵਾਸਤੇ ਇਹ ਜਿੰਨੇ ਫੋਰਮ ਜਿੰਨੀਆਂ ਵੈਕੈਂਸੀਜ਼ ਹੈ ਉਹਨਾਂ ਨੂੰ ਜਲਦੀ ਤੋਂ ਜਲਦੀ ਔਰ ਹਾਈਕੋਰਟਸ ਨੂੰ ਵੀ ਮੈਂ ਨਿਵੇਦਨ ਕਰਾਂਗਾ ਕਿਉਂਕਿ ਹਾਈਕੋਰਟ ਦੀ ਸਹਿਮਤੀ ਦੇ ਨਾਲ ਨਿਯੁਕਤੀ ਹੁੰਦੀ ਹੈ ਹਾਈਕੋਰਟਸ ਨੂੰ ਵੀ ਨਿਵੇਦਨ ਕਰਾਂਗਾ ਕਿ ਇਹਨਾਂ ਨੁਕਤੀਆਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ ਪਹਿਲੀ ਗੱਲ ਦੂਸਰੀ ਗੱਲ ਇੱਕ ਗੱਲ ਜਿਹੜੀ ਕੀਤੀ ਜਿਹੜੀ ਪ੍ਰੋਫੈਸਰ ਸਾਹਿਬ ਨੇ ਗੱਲ ਕਹੀ ਦੇਖੋ ਅਵੇਅਰਨੈਸ ਦੇ ਮਾਮਲੇ 'ਚ ਕਿਤੇ ਵੀ ਦੁਨੀਆ ਦੇ ਵਿੱਚ ਜਿੱਥੇ ਕਾਨੂੰਨ ਬਣਦਾ ਸਰਕਾਰ ਨੇ ਦਰਵਾਜ਼ੇ ਦਰਵਾਜ਼ੇ ਜਾ ਕੇ ਕਿਸੇ ਨੂੰ ਪੁੱਛਣਾ ਨਹੀਂ ਹੈ ਕਿਸੇ ਵੀ ਸਰਕਾਰ ਨੇ ਚਾਹੇ ਉਹ ਹਿੰਦੁਸਤਾਨ ਦੀ ਸਰਕਾਰ ਹੈ ਅਮਰੀਕਾ ਦੀ ਹੈ ਇੰਗਲੈਂਡ ਦੀ ਕਿਸੇ ਵੀ ਮੁਲਕ ਦੀ ਹੈ ਦਰਵਾਜ਼ੇ ਦਰਵਾਜ਼ੇ ਜਾ ਕੇ ਪੁੱਛਣਾ ਨਹੀਂ ਹੁੰਦਾ ਤੁਹਾਡੇ ਨਾਲ ਕੋਈ ਧੱਕਾ ਤਾਂ ਨਹੀਂ ਹੋ ਗਿਆ ਉਹਦੇ ਵਿੱਚ ਸਰਕਾਰਾਂ ਵੀ ਕੰਮ ਕਰਦੀਆਂ ਔਰ ਪ੍ਰਾਈਵੇਟ ਜਿਹੜੀਆਂ ਕੋਈ ਜਿਹੜੀਆਂ ਨੋਨ ਗਵਰਨਮੈਂਟ ਔਰਗਨਾਈਜੇਸ਼ਨ ਆ ਉਹ ਵੀ ਕੰਮ ਕਰਦੀਆਂ ਬਹੁਤ ਸਾਰੀਆਂ ਨੋਨ ਗਵਰਨਮੈਂਟ ਔਰਗਨਾਈਜੇਸ਼ਨ ਇਸ ਤਰ੍ਹਾਂ ਮੈਟਰਸ ਨੂੰ ਟੇਕਅਪ ਵੀ ਕਰਦੀਆਂ ਹਾਈਕੋਰਟਸ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਵੀ ਕੇਸਿਸ ਟੇਕਅਪ ਹੋਏ ਆ ਔਰ ਜ਼ਿਲ੍ਹਾ ਲੈਵਲ ਦੇ ਉੱਤੇ ਵੀ ਮੈਨੂੰ ਪਤਾ ਮੇਰੀ ਜਾਣਕਾਰੀ 'ਚ ਹੈ ਬਹੁਤ ਸਾਰੀਆਂ ਐਸੀਆਂ ਸੰਸਥਾਵਾਂ ਜਿਹੜੀਆਂ ਕਿ ਗਰੀਬ ਲੋਕਾਂ ਦੀ ਮਦਦ ਵਾਸਤੇ ਅੱਗੇ ਆਉਂਦੀਆਂ ਪ੍ਰੋਫੈਸਰ ਸਾਹਿਬ ਤੁਸੀਂ ਤਾਂ ਖੁਦ ਸੋਸ਼ਲ ਸੋਸਾਇਟੀ ਦੇ ਵਿੱਚ ਕੰਮ ਕਰਦੇ ਮੇਰੀ ਗੱਲ ਸੁਣ ਲਓ ਬਹੁਤ ਸਾਰੇ ਲੋਕ ਐਸੇ ਹੈ ਜਿਹੜੇ ਕਿ ਕਾਮਨ ਕੌਜ਼ ਦੇ ਉੱਤੇ ਮੈਟਰਸ ਨੂੰ ਸਰਕਾਰ ਦੇ ਜਾਂ ਅਦਾਲਤ ਦੇ ਦਰਵਾਜ਼ੇ ਤੱਕ ਲੈ ਕੇ ਜਾਂਦੇ ਆ ਗਰੀਬ ਲੋਕਾਂ ਨੂੰ ਜਾਂ ਜਿਹੜੇ ਸਾਧਨਹੀਨ ਲੋਕ ਹੈ ਉਹਨਾਂ ਦੀ ਮਦਦ ਦੇ ਉੱਤੇ ਬਹੁਤ ਲੋਕ ਹੈ ਜਿਹੜੇ ਅੱਗੇ ਆਉਂਦੇ ਆ ਔਰ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗਾ ਕਿ ਸਰਕਾਰ ਨੇ ਜਿਹੜਾ ਮੈਕੈਨਿਜ਼ਮ ਲਿਆਂਦਾ ਇਹਨੂੰ ਸਹੀ ਅਮਲਾ ਪਹਿਲਾਉਣ ਵਾਸਤੇ ਅਸੀਂ ਸਾਰੇ ਲੱਗੀਏ ਔਰ ਜਿਨ੍ਹਾਂ ਲੋਕਾਂ ਦੇ ਉੱਤੇ ਵੀ ਕਿਸੇ ਨੂੰ ਕਿਸੇ ਕਿਸਮ ਦੀ ਮਦਦ ਦੀ ਜ਼ਰੂਰਤ ਹੈ ਪ੍ਰੋਫੈਸਰ ਸਾਹਿਬ ਅਸੀਂ ਸਾਰੇ ਇਸ ਕੰਮ ਦੇ ਵਿੱਚ ਅਸੀਂ ਅੱਗੇ ਆਈਏ ਔਰ ਲੋਕਾਂ ਦੀ ਮਦਦ ਕਰੀਏ ਜੋ ਕਾਨੂੰਨ ਬਣਿਆ ਉਸ ਕਾਨੂੰਨ ਨੂੰ ਲਾਗੂ ਕਰਨ 'ਚ ਔਰ ਉਸ ਕਾਨੂੰਨ ਦਾ ਲਾਭ ਲੋਕਾਂ ਨੂੰ ਹਰ ਸਮੇਂ 300 ਰੁਪਏ ਦੀ ਦਿਹਾੜੀ ਲੈਣ ਵਾਲਾ ਬੰਦਾ ਇੱਕ 300 ਰੁਪਏ ਦੀ ਦਿਹਾੜੀ ਲੈਣ ਵਾਲਾ ਬੰਦਾ ਪ੍ਰੋਫੈਸਰ ਸਾਹਿਬ ਜਿਹੜਾ 10 ਰੁਪਏ ਦੀ ਚਾਹ ਪੱਤੀ ਲੈਂਦਾ 20 ਰੁਪਏ ਦਾ ਆਟਾ ਲੈਂਦਾ 5 ਰੁਪਏ ਦੀਆਂ ਮਿਰਚਾਂ ਲੈਂਦਾ ਉਹ ਬੰਦਾ ਕਿੱਥੋਂ ਜਾਊਗਾ ਜੀ ਮੈਂ ਇਹਨਾਂ ਦਾ ਹੱਲ ਮੈਂ ਜਵਾਬ ਦਿੰਦਾ ਕਿੱਥੋਂ ਮੈਂ ਛੋਟਾ ਬ੍ਰੇਕ ਲੈ ਲਾਂ ਜੀ ਮੇਰੇ ਕੋਲ ਹੱਲ ਹੈਗਾ ਮੈਂ ਤੁਹਾਨੂੰ ਦੱਸਦਾ ਹੁਣੇ ਇਸ ਗੱਲ ਦਾ ਮੈਂ ਹੁਣੇ ਦੱਸ ਦਿੰਦਾ ਨਾ ਬ੍ਰੇਕ ਲੈ ਨਹੀਂ ਜੇ ਬ੍ਰੇਕ ਤੋਂ ਬਾਅਦ ਦੱਸਦਾ ਉਹ ਇਸ਼ਤਿਹਾਰ ਵੀ ਚੱਲਣੇ ਹੈਗੇ ਇੱਕ ਛੋਟਾ ਜਿਹਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਇਹ ਇਸ਼ਤਿਹਾਰਾਂ ਬਾਰੇ ਵੀ ਸਾਨੂੰ ਜਾਗਰੂਕ ਹੋਣਾ ਪਵੇਗਾ ਇਸ਼ਤਿਹਾਰ ਕਿਹੜੇ ਦੇਖਣੇ ਆ ਕਿਹੜੇ ਚਲਾਉਣੇ ਆ ਕਿਹੜੇ ਨਹੀਂ ਉਹਦੇ ਲਈ ਕਿਹੜਾ ਮੈਕਨਿਜ਼ਮ ਹੋਣਾ ਚਾਹੀਦਾ ਹੈਗਾ ਸਾਡੇ ਸਾਰੇ ਮੀਡੀਆ 'ਤੇ ਵੀ ਇਹ ਸਵਾਲ ਉੱਠੇਗਾ ਸਵਾਲ ਉੱਠਣੇ ਵੀ ਚਾਹੀਦੇ ਹੈਗੇ ਆ ਤਾਂ ਹੀ ਅਸੀਂ ਸੁਧਰਾਂਗੇ ਜੇ ਸਾਡੇ 'ਤੇ ਸਵਾਲ ਨਹੀਂ ਚੁੱਕੋਗੇ ਅਸੀਂ ਵੀ ਨਹੀਂ ਸੁਧਰਾਂਗੇ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਤਾਂ ਹੀ ਤਾਂ ਅਸੀਂ ਚਰਚਾ ਨਹੀਂ ਕਰਦੇ ਪਏ
सवाल बहुत महत्वपूर्ण है। सवाल एक पूछ रहे हैं कि नवे खपतकार सुरक्षा कानून गाहकों नाल वायती ठगी बंद हो जाए कि? प्रोफेसर मनजीत सिंह, इस सवाल का जवाब दे दो फटाफट। हाँ हाँ, मेरा इन्ना ही कहना सीगा कि जिस तरह असी हुण ये डिस्ट्रिक्ट लैवल दे फोरम है, स्टेट दा लैवल कंज्यूमर फोरम हैगा, ते फिर सेंटर दा हैगा नैशनल कमीशन हैगा, उहदे विच इक होर वी बना दित्ता आ सीसीपीए बनाना। हाँ, सीसीपीए जिहड़ा उह बना। मेरा इन्ना ही कहना है कि जिहड़ा बंदे दा 5 रुपये तो लैके 500 रुपये का कोई नुकसान जो है, वो क्यों नहीं जो महल का बंदा जो उ सरपंच या पिंड का ज महल का की कहें चुनिया जे नुमाइंदे है कारपोरेशन काउंसलर, बिल्कुल बकायदा काउंसलर, उन्होंने बेसिक माड़ी जी ट्रेनिंग दे के, लॉ की ट्रेनिंग दे के आह एक्ट है, तुम एन जी ए फैसला करना, उन्होंने वर्कशॉप लाई जाए। एक मिनट नहीं नहीं कोई गल नहीं, वो असिस्टेंस लै सकते किसी नाल के बंदे की लै सकते, पर जी 500 रुपये तक की गल आ वो तो उत्थे सैटल होनी चाहिए, कोई ना कोई तो उन्होंने सहारा मिले। जी बाकी जी थले एक मिनट, तहसील लैवल से कंज्यूमर फोरम होने चाहिए है ता कि बंदा वो खर्चा ही ना इन्ना करे, फिर डिस्ट्रिक्ट लैवल से जे तुसी इंसाफ दा सिस्टम नू लोकां दे दर तक पहुंचाओगे ता ते लोग लै लेणगे, जे तुसी उन्नू इंसाफ दे सिस्टम नू पूरी इन्ना कीता ग्रांट सभा तक कागज कारवाइयां च पूरियां होंदियां, तुसी कहिंदे मैं थोड़ा जिहा इन्हां दी गल उत्थे तक जावेगा, क्लेरिफाई करां इन्नू जिहड़ा नवां पैसे तां पुराने एक्ट दे विच वी सीगा कि कंज्यूमर नू आप कोर्ट जाण दी वी लोड़ नहीं, रिटन कंप्लेंट लिख के भेज दे, 5 रुपये दा पोस्टल ऑर्डर सी जी, 5 रुपये दा पोस्टल ऑर्डर नाल लगा के भेज दे, तो सिस्टम जिहड़ा मकैनिज़म जिहड़ा वो मोशन च आ जांदा, और जिहड़ी पार्टी जिहड़े जिहड़ा मैनुफैक्चरर जां सेलर हुंदा ही इज़ अनसेलेबल टू द कोर्ट, एक गल। दूसरी गल, जिहड़ा हुण नवां कानून च संशोधन किया गया, तुसीं प्रोफेसर शायद पढ़िया नहीं, उन्होंने कहा तुहानूं कुछ करन दी लोड़ नहीं, जिथे बैठे हो इलैक्ट्रॉनिकली एक मेल करके डीसी नूं भेज दियो, उतों बाद डीसी ने देखना है। मसला तां इह है मित्र साहब, मेल सारे नहीं ना कर पाउंदे। मैं कहना जी नहीं मेल कर पाउंदे, लिख के एक मिंट जी, जिहड़े मेल, मैं उही गल पूरी गल सुणाओ ना, जिहड़े मेल नहीं कर सकदे उन्होंने सिर्फ एक चिट्ठी च कंप्लेंट लिख के डीसी नूं भेजनी है, उतों बाद डीसी ने सारा लुका ठीक है साहब। मैं पिछे कुछ नहीं करन दी लोड़, ठीक है, नवे संशोधन दी गल कर रहे हां, मैनूं गोवा दी हाई कोर्ट तो दो साल ने को भी जिक्र कीता, मैं दसदा जी थानू, मैं समझदा कि जे थानू पैसे ओ जिहड़ा खर्चा कॉस्ट मिलन नूं 2 साल लगे ਤਾਂ ਤੁਹਾਡੇ ਵਕੀਲ ਦੀ ਨਲਾਇਕੀ ਹੈ ਜਿਹੜਾ ਤੁਹਾਡੀ ਪਾਰਟੀ ਦਾ ਸੀ, ਅਦਰਵਾਈਜ਼ ਸਿਰਫ ਇੱਕ ਐਪਲੀਕੇਸ਼ਨ ਤੇ ਆਰਡਰ ਹੁੰਦਾ ਜਿਹੜਾ ਕੋਰਟ ਦਾ ਨਾਜ਼ਰ ਹੁੰਦਾ, ਤੁਸੀਂ 43 ਸੈਕਟਰ ਜਾ ਕੇ ਕਿਸੇ ਬੰਦੇ ਨੂੰ ਕੁਝ ਨਹੀਂ ਹੋ, 2 ਘੰਟੇ ਚ ਪੈਸੇ ਜਦੇ ਮਿਲ ਜਾਂਦੇ। ਠੀਕ ਹੈ ਮਿਸਟਰ ਭੰਡਾਰੀ, ਜਦੋਂ ਇੱਕ ਕੰਜ਼ਿਊਮਰ ਨੂੰ ਵੀਕਰ ਸੈਕਸ਼ਨ ਸਮਝਿਆ ਜਾਂਦਾ ਹੈ ਕਾ, ਫਿਰ ਉਹਦੀ ਸੁਣੇਗਾ ਕੌਣ? ਹਮੇਸ਼ਾ ਕੰਜ਼ਿਊਮਰ ਨੂੰ ਵੀਕਰ ਸੈਕਸ਼ਨ ਦੇ ਤੌਰ ਤੇ ਮੰਨਿਆ ਜਾਂਦਾ ਕਿ ਇੱਕ ਵੀਕਰ ਸੈਕਸ਼ਨ ਹੈਗਾ, ਸਾਡੇ ਕੋਲ ਆਇਆ ਚੀਜ਼ ਲੈਣ, ਜੋ ਮਰਜ਼ੀ ਨੂੰ ਵੇਚ ਦਈਏ ਬਸ। ਜੀ ਦੇਖੋ, ਸੁਣੇਗਾ ਕੌਣ ਇਹ ਕੁਐਸਚਨ, ਤਾਂ ਇਹ ਹੈ ਸਭ ਤੋਂ ਪਹਿਲਾਂ ਆਵਾਜ਼ ਚੁੱਕਣੀ ਪਏਗੀ, ਫਿਰ मसला यह आता कि सुनेगा कौन, वो सरकार ने बहुत कोशिश कर रही है कि नवे नवी लॉज लैके आ रही है। एक गल मैं कहांगा, देखो साडे इंडिया दे विच लॉज की कमी नहीं है, हरेक चीज नूं देखदे हुए लॉज जिहड़ा बनाया गया, कुछ नवां होण जा रहा है कि नहीं पटारी साहब? जी बिल्कुल, नवां होएगा, ओदे लई सरकार नूं होर कदम चुकने पएंगे कि ओदी इनफोर्समेंट किवें कराएंगी। सब तो वड्डी गल, टेलीमार्केटिंग वाले सानूं अज वी लुट्टी जांदे आ जी, बिल्कुल बिल्कुल जी, सब तो वड्डी गल ठीक है, जिहड़ा खपतकार जागरूक हो गया, उन्हें अपनी शिकायत करती जाके ਉਹਦਾ ਨਿਪਟਾਰਾ ਕਿੰਨੇ ਚਿਰ ਚ ਹੋ ਰਿਹਾ, ਇਹ ਬਹੁਤ ਮੈਟਰ ਰੱਖਦਾ ਹੈ। 21 ਦਿਨ ਦਾ ਉਹਨਾਂ ਨੇ ਪਾਈਮ ਟਾਈਮ ਪੀਰੀਅਡ ਦਿੱਤਾ, 21 ਦਿਨ ਦਾ ਕੀਤਾ ਹੈ, ਬਟ ਅੱਜ ਦੇ ਟਾਈਮ ਦੀ ਮੈਂ ਹਾਲਾਤ ਦੱਸਾਂ, ਆਪਣੇ ਨਾਲ ਦੇ ਡਿਸਟ੍ਰਿਕਟ ਮੋਹਾਲੀ ਦੀ ਗੱਲ ਕਰਾਂ ਮੈਂ, ਅੱਜ ਆਪਾਂ ਕੇਸ ਫਾਈਲ ਕਰਿਆ, 2 ਮਹੀਨੇ ਬਾਅਦ ਉਹਦੀ ਹੀਅਰਿੰਗ ਆਦੇ, ਪ੍ਰੀਮਰੀ ਹੀਅਰਿੰਗ, ਮਤਲਬ ਕਿ 2 ਮਹੀਨੇ ਬਾਅਦ ਉਹ ਕੇਸ ਸੁਣਾ ਜਾਏਗਾ, ਕੇਸ ਬਣਦਾ ਹੈ ਕਿ ਨਹੀਂ ਬਣਦਾ, ਉਹਦੇ ਬਾਅਦ ਜਾ ਕੇ ਨੋਟਿਸ ਹੋਏਗਾ, 3 ਮਹੀਨੇ ਤਰੀਕਾਂ ਲੱਗਦੀਆਂ ਨੇ, ਜਿਹੜਾ ਕਿ ਐਕਟ ਦੇ ਵਿੱਚ ਪ੍ਰੋਵੀਜ਼ਨ ਇਹ ਹੈ ਕਿ 90 ਦਿਨ ਦੇ ਅੰਦਰ ਕੰਪਲੇਂਟ ਡਿਸਪੋਜ਼ ਆਫ ਹੋਣੀ ਚਾਹੀਦੀ ਹੈ, ਪੁਰਾਣੇ ਐਕਟ ਦੇ ਵਿੱਚ ਲਿਖਾਂ, ਬਟ 90 ਦਿਨ ਤੱਕ ਇੱਥੇ ਜਵਾਬ ਨਹੀਂ ਆਉਂਦੇ, ਸਾਲ ਲੱਗਦੇ ਆ, 1.5 ਸਾਲ ਲੱਗਦੇ ਆ, 2 ਸਾਲ ਲੱਗਦੇ ਆ। ਮਿਸਟਰ ਭੰਡਾਰੀ, ਕੱਲਾ ਕਾਨੂੰਨ ਬਣਨ ਦਾ ਕੁਝ ਨਹੀਂ ਹੋਊਗਾ, ਕੁਝ ਨਹੀਂ ਹੋਊਗਾ ਜਦੋਂ ਤੱਕ ਕੋਰਟਸ ਦੇ ਵਿੱਚ ਜੱਜ ਪੂਰੇ ਨਹੀਂ ਹੋਣਗੇ, ਜਦੋਂ ਕੋਰਟਸ ਦੇ ਵਿੱਚ ਪੈਂਡੈਂਸੀ ਹੈ ਉਹ ਘਟਾਣੀ ਪਏਗੀ, ਐਪਲੀਕੇਬਿਲਟੀ ਇਨਫੋਰਸੇਬਿਲਟੀ ਵਾਸਤੇ ਦੇ ਕੰਮ ਕਰਨਾ ਪਏਗਾ, ਨਵੀਂ ਅਥਾਰਟੀ ਬਣਾਉਣੀ ਪਏਗੀ ਜੀ, ਐਕਟ ਦੇ ਵਿੱਚ ਕੋਰਟ ਨੂੰ ਹੀ ਪਾਵਰ ਦਿੱਤੀ ਹੋਈ ਹੈ, ਪਾਵਰ ਹੈਗੀ ਆ, ਬਟ ਕਾਰ ਲਈ ਸੀ ਪਿੱਛੇ ਬੱਚਿਆਂ ਵਾਸਤੇ, ਕੰਪਨੀ ਦਾ ਦਾਵਾ ਸੀ ਇਹਦੀ 25 ਦੀ ਐਵਰੇਜ ਹੈ ਜੀ, ਉਹ 14 ਤੇ ਆ ਕੇ ਅੜ ਗਈ ਜੀ, 3 ਸਾਲ ਕੇਸ ਚੱਲਿਆ ਚੰਡੀਗੜ੍ਹ ਪੰਜਾਬੀ, ਇੱਥੇ ਜਿਹੜੀ ਇੰਜੀਨੀਅਰਿੰਗ ਕਾਲਜ ਆ ਉਹਨੇ ਕਲੀਅਰ ਕਰਤਾ ਵੀ 14 ਦੀ ਐਵਰੇਜ ਦੇ ਰਹੀ ਆ, ਉਸ ਤੋਂ ਬਾਅਦ ਵੀ ਮੈਂ ਉਹ ਕੇਸ ਹਾਰ ਗਿਆ ਜੀ। ਇਹ ਤੋਂ ਵੱਧਾ ਐਗਜ਼ਾਮਪਲ ਆਪਾਂ ਕੀ ਲੈ ਕੇ ਚੱਲ ਸਕਦੇ ਹਾਂ, ਮਤਲਬ ਕੰਪਨੀ ਦਾ ਇੰਨਾ ਜ਼ੋਰ ਸੀ ਉੱਥੇ ਕੋਰਟ ਤੱਕ ਵੀ ਉਹਨਾਂ ਨੇ ਮੈਨੂੰ ਕੇਸ, ਮੇਰਾ ਸਾਰਾ ਕੁਝ ਮੇਰਾ ਪੋਜ਼ਿਟਿਵ ਸੀਗਾ, ਉਸ ਦੇ ਬਾਵਜੂਦ ਵੀ ਮੈਨੂੰ ਉਹਦਾ ਕੋਈ, ਉਹਨਾਂ ਨੂੰ ਤੁਹਾਡੀ ਈਮੇਜ ਦੀ ਚਿੰਤਾ ਨਹੀਂ, ਕੰਪਨੀ ਨੂੰ ਆਪਦੀ ਈਮੇਜ ਦੀ ਚਿੰਤਾ ਨਹੀਂ, ਸਾਡੀ ਈਮੇਜ ਡਾਊਨ ਹੋ ਜੂਗੀ ਜੇ ਇੱਕ ਕੇਸ ਤਿਆਰ ਕੀਤਾ, ਤੁਹਾਨੂੰ ਗਾਰੰਟੀ ਕਰਦਾ ਤੁਸੀਂ ਕਾਰ, ਇੱਥੇ ਆ ਪ੍ਰੋਬਲਮ ਆ, ਤੁਸੀਂ ਕਾਰ ਖਰੀਦੀ ਔਲਖ ਸਾਹਿਬ, ਤੁਸੀਂ ਕਾਰ ਖਰੀਦੀ, ਮੈਂ ਤਾਂ ਕਿਹਾ ਨਹੀਂ, ਮੈਂ ਤੁਹਾਨੂੰ ਅੱਜ ਗਾਰੰਟੀ ਕਰਦਾ
ਤੁਸੀਂ ਕੰਪਨੀ ਦਾ ਇੱਕ ਡਾਕੂਮੈਂਟ ਦਿਖਾ ਦਿਓ ਜਿਹਦੇ ਚ ਉਹਨਾਂ ਨੇ ਕਿਹਾ ਹੋਵੇ 25 ਕਿਲੋਮੀਟਰ ਦੀ ਐਵਰੇਜ ਦਿਆਂ ਇਸ਼ਤਿਹਾਰ ਨਾਲ ਲਾ ਨਹੀਂ ਹੋਵੇਗਾ ਨਹੀਂ ਜੀ ਨਹੀਂ ਉਹ ਐਡਵਰਟਾਈਜ਼ਮੈਂਟ ਨਾਲ ਲਾ ਦੇ ਫਿਰ ਕਿਸ ਮਜ਼ਬੂਤ ਹੈ ਮੈਂ ਕੰਪਿਊਟਰ ਤੋਂ ਤਾਂ ਹੀ ਉਹ ਜਿਹੜੇ ਆ ਰਹੇ ਹਨ ਜੇ ਇੱਕ ਮਿੰਟ ਮਿੱਤਰ ਸਾਹਿਬ ਜੇ ਉਹ ਐਡਵਰਟਾਈਜ਼ਮੈਂਟ ਦੀ ਕਾਪੀ ਨਾਲ ਲਾਉਂਦੇ ਆ ਫਿਰ ਕੇਸ ਮਜ਼ਬੂਤ ਹੈ ਜੇ ਐਡਵਰਟਾਈਜ਼ਮੈਂਟ ਜਿਹੜੀ ਉਹਨਾਂ ਦੀ ਆਥੋਰਾਈਜ਼ਡ ਐਡਵਰਟਾਈਜ਼ਮੈਂਟ ਹੈ ਜਿਹਦੇ ਨਾਲ ਲਿਖੀ ਹੈ ਸੀ ਜਿਹੜੀ ਟੀਵੀ ਤੇ ਆ ਰਿਹਾ ਸੀ 25.8 ਹੋਂਡਾ ਕੰਪਨੀ ਦੀ ਗੱਡੀ ਸੀ ਹੁਣ ਜਿਹੜੇ ਨਵਾਂ ਇੱਕ ਹੋਂਡਾ ਚ ਲਈ ਹੈ ਮੈਂ ਹੁੰਦਾ ਕੀ ਮੈਂ ਦੱਸਦਾ ਮੈਂ ਵੀ ਕਾਰ ਖਰੀਦਣ ਗਿਆ ਇੱਕ ਵਾਰੀ ਮੈਨੂੰ ਵੀ ਬਹੁਤ ਕੁਝ ਦੱਸਿਆ ਗਿਆ ਮੈਂ ਕਿਹਾ ਦਿਖਾਓ ਕਿੱਥੇ ਲਿਖ ਕੇ ਦਿਓ ਕੋਈ ਨਹੀਂ ਦਿੰਦਾ ਕੁਝ ਕੋਈ ਨਹੀਂ ਦਿੰਦਾ ਬਿਲਕੁਲ ਕੋਈ ਲਿਖ ਕੇ ਨਹੀਂ ਦਿੰਦਾ ਮੂੰਹ ਜ਼ਬਾਨੀ ਗੱਲਾਂ ਤੇ ਅਸੀਂ ਯਕੀਨ ਕਰਾਂਗੇ ਤਾਂ ਇਸੇ ਤਰ੍ਹਾਂ ਹੁੰਦਾ ਉਹੀ ਗੱਲ ਹੈ ਨਾ ਉਹਨਾਂ ਨੇ ਕਿਹਾ ਵੀ ਮੈਂ ਫਿਰ ਸਵਾਲ ਦੁਬਾਰਾ ਦੁਹਰਾ ਰਿਹਾ ਹਾਂ ਮਿਸਟਰ ਭੰਡਾਰੀ ਕੰਜ਼ਿਊਮਰ ਜਸਟਿਸ ਹੋਊਗਾ ਨਵੇਂ ਕਾਨੂੰਨ ਦੇ ਨਾਲ ਜਾਂ ਨਹੀਂ ਜੋ ਉਵੇਂ ਚੱਲੂਗੀ ਗੱਡੀ ਬਿਲਕੁਲ ਹੋਊਗਾ ਉਹਦੇ ਲਈ ਲੋਕਾਂ ਨੂੰ ਵੀ ਅੱਗੇ ਆਉਣਾ ਪਏਗਾ ਆਵਾਜ਼ ਚੁੱਕਣੀ ਪਏਗੀ ਤੇ ਨਾਲ ਦੇ ਨਾਲ ਸਰਕਾਰ ਨੂੰ ਵੀ ਇਹੋ ਜਿਹੇ ਕਦਮ ਚੁੱਕਣੇ ਪਏਗੇ ਪੈਣਗੇ ਜਿੱਥੇ ਕਿ ਲੋਕਾਂ ਨੂੰ ਇਨਸਾਫ ਛੇਤੀ ਮਿਲੇ ਜਾਗਰੂਕ ਹੋਣਾ ਟਾਈਮ ਚ ਜਾਗਰੂਕ ਕਰਨਾ ਕਿਸੇ ਇੱਕ ਮਜ਼ਦੂਰ ਲਈ ਇੰਨਾ ਟਾਈਮ ਨਹੀਂ ਹੈ ਕਿ ਉਹ 6 ਮਹੀਨੇ ਸਾਲ ਭਰ ਧੱਕੇ ਲਾਊਗਾ ਆਪਣੇ 500 ਰੁਪਏ ਦੇ ਚੀਜ਼ ਦੇ ਪਿੱਛੇ ਡਿਫੈਕਟ ਨੂੰ ਠੀਕ ਕਰਾਉਣ ਵਾਸਤੇ ਟਾਈਮ ਨਹੀਂ ਹੈ ਲੋਕਾਂ ਕੋਲ ਤੇ ਇਹਦੇ ਬੈਸਟ ਸੋਲੂਸ਼ਨ ਕੀ ਹੈ ਲਾ ਤਾਂ ਆ ਗਿਆ ਠੀਕ ਹੈ ਇਨਫੋਰਸਮੈਂਟ ਵੀ ਹੋ ਗਈ ਇਹਦਾ ਜਿਹੜਾ ਡਿਪੈਂਡੈਂਸੀ ਹੈ ਉਹਨੂੰ ਘੱਟ ਕੀਤਾ ਜਾਵੇ ਜਿਹੜਾ ਇੱਕ ਡਿਸੀਜਨ ਟਾਈਮ ਹੈ ਉਹ ਘੱਟ ਕੀਤਾ ਜਾਵੇ ਜਿਹੜਾ ਐਕਟ ਲਿਖਿਆ ਉਹਨੂੰ ਪ੍ਰੋਪਰ ਟਾਈਮ ਦੇ ਵਿੱਚ ਉਹ ਕੰਪਲੇਨ ਡਿਸਾਈਡ ਹੋ ਜੇ ਤਾਂ ਲੋਕਾਂ ਨੂੰ ਇਨਸਾਫ ਮਿਲੇਗਾ ਠੀਕ ਹੈਗਾ ਜੇ ਡਿਲੇ ਹੋ ਰਿਹਾ ਜਸਟਿਸ ਤਾਂ ਇਹ ਮੈਂ ਨਹੀਂ ਮੰਨਦਾ ਕਿ ਜਸਟਿਸ ਮਿਲ ਰਿਹਾ ਲੋਕਾਂ ਨੂੰ ਬਿਲਕੁਲ ਠੀਕ ਹੈ ਕੇਪੀ ਸਿੰਘ ਕਾਨੂੰਨ ਜਿੰਨਾ ਮਰਜ਼ੀ ਤਕੜੇ ਤੇ ਵਧੀਆ ਤੇ ਸੁੰਦਰ ਹੋਣ ਜਦ ਤੱਕ ਜਿਨ੍ਹਾਂ ਤੇ ਲਾਗੂ ਹੋਣੇ ਆ ਉਹ ਸਸ਼ਕਤ ਨਹੀਂ ਹੈਗੇ ਜਦ ਤੱਕ ਉਹ ਆਪਣੇ ਹੱਕ ਲਈ ਆਪ ਅਸਰਟ ਨਹੀਂ ਕਰਦੇ ਔਰ ਉਹਨੇ ਕੌਂਸ਼ੀਅਸ ਨਹੀਂ ਹੈ ਉਹਨਾਂ ਨੂੰ ਮੌਕੇ ਪ੍ਰਦਾਨ ਵੀ ਨਹੀਂ ਹੈ ਉਹਨਾਂ ਕੋਲ ਜ਼ਰੀਏ ਨਹੀਂ ਹੈਗੇ ਤਦ ਤੱਕ ਇਹ ਕਾਨੂੰਨ ਨਹੀਂ ਲਾਗੂ ਹੋਣੇ ਕੰਪਨੀਆਂ ਐਡੀਆਂ ਐਡੀਆਂ ਤਕੜੀਆਂ ਹੈਗੀਆਂ ਜਿਹੜੇ ਕੇਸ ਜਦੋਂ ਮੈਂ ਦੇਖਦੇ ਹਾਂ ਉਹ ਇੱਕ ਹੀਰਿੰਗ ਦਾ ਇੱਕ 50-50 ਲੱਖ ਰੁਪਈਆ ਵੀ ਦੇਣ ਲਈ ਇੱਕ ਹੀਰਿੰਗ ਦੇ ਤਿਆਰ ਬੈਠੇ ਆ ਜਿਹਦੇ ਬੰਦੇ ਦੇ 5 ਰੁਪਈਏ ਨਹੀਂ ਜੇਬ 'ਚ ਉਹਨਾਂ ਦਾ ਮੁਕਾਬਲਾ ਕਿਵੇਂ ਕਰ ਲੂ ਇਸ ਕਰਕੇ ਇਸ ਕਿਸਮ ਦੇ ਹਾਲਾਤਾਂ ਦੇ ਵਿੱਚ ਇਹ ਜ਼ਰੂਰੀ ਹੈ ਕਿ ਸਿਸਟਮ ਆਮ ਬੰਦੇ ਦਾ ਜਿਹੜੇ ਸਰਕਾਰਾਂ ਦਾ ਸਿਸਟਮ ਆ ਜਾਂ ਕੋਰਟਾਂ ਦਾ ਸਿਸਟਮ ਆ ਆਮ ਬੰਦੇ ਦਾ ਸਾਥ ਦੇ ਉਹ ਉੱਥੇ ਸਾਥ ਉਹਨੂੰ ਪੂਰਾ ਮਿਲਦਾ ਔਲਖ ਸਾਹਿਬ ਇੱਕ ਪ੍ਰਥਾ ਵੀ ਵੱਧ ਜੂਗੀ ਕਿ ਇਸ ਸੈਲੀਬ੍ਰਿਟੀ ਦੇ ਖਿਲਾਫ਼ ਕੇਸ ਕਰ ਦਿਓ ਹਾਈਲਾਈਟ ਹੋ ਜਾਣਗੇ ਥੋੜ੍ਹਾ ਜਿਹਾ ਹਾਂ ਉਹ ਬਿਲਕੁਲ ਉਹ ਡਰਾਮਾ ਨਵਾਂ ਸ਼ੁਰੂ ਹੋ ਜੂਗਾ ਜੀ ਕਿਉਂਕਿ ਇਹ ਤਾਂ ਜਿੱਥੇ ਪ੍ਰੋਡਕਟ ਬਣ ਰਿਹਾ ਸਰਕਾਰ ਨੂੰ ਉੱਥੇ ਇੰਨੀ ਸਖਤੀ ਲਾਗੂ ਕਰਨੀ ਚਾਹੀਦੀ ਜਿੱਥੋਂ ਪ੍ਰੋਡਕਟ ਨਿਕਲ ਰਿਹਾ ਉੱਥੋਂ ਨਕੇਲ ਕਸਣੀ ਚਾਹੀਦੀ ਉੱਥੋਂ ਨਕੇਲ ਨਿਕਲੇ ਜੜ ਤੇ ਸਾਡੇ ਮਾਰ ਨਹੀਂ ਪੈਂਦੇ ਚਲੋ ਬਹੁਤ ਧੰਨਵਾਦ ਹਾਂ ਮੈਂ ਇੱਕ ਲਾਸਟ ਮਿੰਟ ਇਹ ਦੇਣਾ ਚਾਹਾਂਗਾ ਕਿ ਦੇਖੋ ਇਹ ਗੱਲ ਬਿਲਕੁਲ ਠੀਕ ਹੈ ਸਰਕਾਰ ਦੁਆਰਾ ਮਕੈਨਿਜ਼ਮ ਆਇਆ ਲੋਕਾਂ ਨੂੰ ਇਹਦੇ ਬਾਰੇ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ ਔਰ ਸਰਕਾਰ ਅਵੇਅਰਨੈਸ ਪ੍ਰੋਗਰਾਮ ਚਲਾਏਗੀ ਵੀ ਦੂਸਰੀ ਗੱਲ ਕੋਰਟ ਦੀ ਜ਼ਿੰਮੇਵਾਰੀ ਵੀ ਹੈ ਕਿ ਕੋਰਟ ਟਾਈਮ ਸਿਰ ਕੇਸਿਸ ਨੂੰ ਕੰਪਲੀਟ ਕਰੇ ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹੈ ਔਰ ਜਿਹੜੀ ਸਭ ਤੋਂ ਬੜੀ ਗੱਲ ਇਹ ਹੈ ਕਿ ਕੇਸ ਲੜਨੇ ਪੈਣਗੇ ਕੰਜ਼ਿਊਮਰ ਨੂੰ ਅੱਗੇ ਆ ਕੇ ਕੇਸ ਲੜਨਾ ਪਊਗਾ ਮੈਂ ਐਸੇ ਉਦਾਹਰਣ ਵੀ ਹੈ ਕੰਜ਼ਿਊਮਰ ਕੋਰਟ ਦੇ ਕੇਸਿਸ ਦੇ ਵਿੱਚ ਜਿੱਥੇ ਬੜੀਆਂ ਕੰਪਨੀਆਂ ਨੂੰ ਬਹੁਤ ਵੱਡੇ ਫਾਈਨ ਹੋਏ ਜਿਵੇਂ ਰੀਅਲ ਸਟੇਟ ਹੈ ਰੀਅਲ ਸਟੇਟ ਦੇ ਵਿੱਚ ਜਿਹੜੇ ਰੀਅਲ ਸਟੇਟ ਵਾਲੇ ਲੋਕ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਬਣਾ ਕੇ ਵੇਚਦੇ ਸੀ ਤੁਸੀਂ ਅੰਦਾਜ਼ਾ ਨਹੀਂ ਲਗਾ ਸਕਦੇ ਉਹਨਾਂ ਨੂੰ ਕਿੰਨਾ ਫਾਈਨ ਹੋਇਆ ਕਿਸੇ ਗਰੀਬ ਬੰਦੇ ਦਾ ਕੇਸ ਦੱਸ ਸਕਦੇ ਹੋ ਤੁਸੀਂ ਪੂਰਾ ਕਿਸੇ ਗਰੀਬ ਬੰਦੇ ਜੋ ਕੋਰਟ ਵਿੱਚ ਗਿਆ ਹੋਇਆ ਤੇ ਉਹਨੂੰ ਇਨਸਾਫ ਮਿਲਿਆ ਜੀ ਮੈਂ ਖੁਦ ਕੇਸ ਲੜੇ ਆ ਜਿੱਥੇ ਕਿ ਲੋਕਾਂ ਨੂੰ ਪੂਰਾ ਅਮਾਉਂਟ ਡਬਲ ਹੋ ਕੇ ਮਿਲਿਆ ਜਿੱਥੇ ਰੀਅਲ ਕਿਸੇ ਆਮ ਆਦਮੀ ਦੀ ਐਗਜ਼ਾਮਪਲ ਹੈ ਬਿਲਕੁਲ ਬਿਲਕੁਲ ਉਹ ਲੱਖਾਂ ਵਾਲੇ ਆ ਜਿਹੜੇ ਰੀਅਲ ਸਟੇਟ ਦੇ ਕੇਸ ਲੜਦੇ ਉਹ ਲੱਖਾਂ ਵਾਲੇ ਆ ਬਿਲਕੁਲ ਉਹਨਾਂ ਆਮ ਆਦਮੀ ਦਾ ਮੈਂ ਅੱਗੇ ਹੌਲੀ ਹੌਲੀ ਚੱਲ ਦੱਸਦਾ ਤੁਹਾਨੂੰ ਮੈਂ ਤੁਸੀਂ ਇੱਕ ਮਿੰਟ ਸੁਣ ਪ੍ਰੋਫੈਸਰ ਸਾਹਿਬ ਇੱਕ ਸੈਕਿੰਡ ਮੈਂ ਸਿਰਫ ਇਹ ਦੱਸ ਰਿਹਾ ਆਪਾਂ ਇਹ ਕਹਿੰਦੇ ਕਿ ਵੱਡੀ ਵੱਡੀ ਕੰਪਨੀਆਂ ਮੈਂ ਜ਼ਿਕਰ ਕਰ ਰਿਹਾ ਕਿ ਬੜੀਆਂ ਕੰਪਨੀਆਂ ਨੂੰ ਫਾਈਨ ਵੀ ਹੋਏ ਲੇਕਿਨ ਜ਼ਰੂਰਤ ਕਿਸ ਗੱਲ ਦੀ ਹੈ ਕਿ ਅਸੀਂ ਅੱਗੇ ਆਈਏ ਔਰ ਉਹ ਸਾਰੇ ਮੈਟਰਸ ਨੂੰ ਟੇਕਅਪ ਕਰਕੇ ਆਪਣੇ ਹੱਕ ਦੀ ਲੜਾਈ ਲੜੀਏ ਬਕਾਇਦਾ ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਜਗਨਾ ਭੰਡਾਰੀ ਤੁਹਾਡਾ ਬਹੁਤ ਧੰਨਵਾਦ ਅਸੀਂ ਚਰਚਾ ਕੀਤੀ ਹੈ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਅਵੇਅਰ ਕੀਤਾ ਜਾਵੇ ਇਸ ਚਰਚਾ ਦੇ ਵਿੱਚ ਜਿਹੜੀਆਂ ਕੰਪਨੀਆਂ ਦੇ ਨਾਮ ਆ ਜਿਹੜੇ ਸਾਡੇ ਪੈਨਲਿਸਟ ਵੱਲੋਂ ਲਿੱਤੇ ਗਏ ਹੈਗੇ ਆ ਸਾਡੀ ਮਨਸ਼ਾ ਇਹ ਨਹੀਂ ਹੈਗੀ ਕਿ ਉਹਨਾਂ ਕੰਪਨੀਆਂ ਦੇ ਉੱਤੇ ਸਵਾਲ ਚੁੱਕੇ ਜਾਂ ਸਾਡੀ ਮਨਸ਼ਾ ਇੱਕੋ ਹੀ ਹੈਗੀ ਆ ਕਿ ਉਹਨਾਂ ਕੰਪਨੀਆਂ ਨੂੰ ਵੀ ਸੁਧਰਨਾ ਚਾਹੀਦਾ ਹੈ ਕਿ ਜਿਹੜੇ ਗਾਹਕਾਂ ਨਾਲ ਠੱਗੀ ਮਾਰਦੇ ਪਏ ਹੈਗੇ ਆ ਅਤੇ ਉਹਨ ਕਾਨੂੰਨ ਨੂੰ ਚੰਗੀ ਤਰ੍ਹਾਂ ਲਾਗੂ ਕਰਨਾ ਪਵੇਗਾ ਜੇ ਨਵਾਂ ਕਾਨੂੰਨ ਇਹ ਬਣਦਾ ਹੈਗਾ ਜਿਸ ਵਿੱਚ ਬੜੀਆਂ ਤਿੱਖੀਆਂ ਤਜਵੀਜ਼ਾਂ ਰੱਖੀਆਂ ਗਈਆਂ ਹੈਗੀਆਂ ਪਰ ਇੱਛਾ ਸ਼ਕਤੀ ਹੈ ਜਿਹੜੀ ਉਹ ਕਿੱਥੇ ਹੈਗੀ ਆ ਔਨਲਾਈਨ ਠੱਗੀ ਤੁਹਾਡੇ ਨਾਲ ਵੱਜ ਰਹੀ ਹੈਗੀ ਆ ਤੁਹਾਨੂੰ ਇਸ ਤੋਂ ਵੀ ਸੁਚੇਤ ਰਹਿਣਾ ਪਵੇਗਾ ਤੁਹਾਨੂੰ ਵੀ ਜਾਗਰੂਕ ਹੋਣਾ ਪਵੇਗਾ ਕਿ ਕਿਹੜੀ ਸਾਈਟਸ ਤੋਂ ਅਸੀਂ ਜਾ ਰਹੇ ਹਾਂ ਔਨਲਾਈਨ ਅਸੀਂ ਪਰਚੇਸਿੰਗ ਕਰ ਰਹੇ ਹਾਂ ਇਹ ਸਾਰਾ ਕੁਝ ਸਾਨੂੰ ਵੀ ਧਿਆਨ 'ਚ ਰੱਖਣਾ ਪਵੇਗਾ ਕੱਲੀਆਂ ਸਰਕਾਰਾਂ ਕੁਝ ਨਹੀਂ ਕਰ ਸਕਦੀਆਂ ਗੀਆਂ ਪਰ ਸਵਾਲ ਇਹ ਹੈਗਾ ਸਰਕਾਰੀ ਸਿਸਟਮ ਹੈ ਜਿਹੜਾ ਉਸ ਨੂੰ ਸੁਧਰਨਾ ਪਵੇਗਾ ਤਾਂ ਹੀ ਤੁਹਾਡੇ ਤੱਕ ਇਹ ਸਾਰੀ ਗੱਲ ਪਹੁੰਚੇਗੀ ਅਤੇ ਸ਼ਾਇਦ ਸਾਡੇ ਮੀਡੀਆ ਹਾਊਸਿਸ ਨੂੰ ਵੀ ਇਹ ਇਹਨਾਂ ਮੁੱਦਿਆਂ 'ਤੇ ਗੌਰ ਕਰਨਾ ਪਵੇਗਾ ਕਿ ਲੋਕ ਹਿੱਤ ਦੀ ਅਸੀਂ ਗੱਲ ਨਹੀਂ ਕਰਦੇ
बहुत वड्डा हैगा कि इस बिल का मुल पाएगा। असी चर्चा की, तुसी चर्चा देखी, तुहाडा बहुत धन्यवाद। तो कोशिश करियो चर्चा होरां नूं भी दिखाइयो। वैसे असी कहिंदे नहीं हुंदे कि चर्चा होरां नूं दिखाइयो, पर चर्चा जरूरी है। तुसी होरां नूं दिखाओगे तुहानूं ही फायदा होएगा। बहुत धन्यवाद।